ਆਪ ਸਭ ਜੀ ਦਾ ਸਵਾਗਤ ਹੈ। ਕੇਂਦਰ ਸਰਕਾਰ ਵੱਲੋਂ ਪਾਸ ਕੀਤੇ ਗਏ 3 ਖੇਤੀ ਕਾਨੂੰਨਾਂ ਖਿਲਾਫ ਮੋਰਚਾ ਦਿੱਲੀ ਪਹੁੰਚੇ ਨੂੰ 7 ਮਹੀਨੇ ਹੋ ਗਏ ਨੇ। ਇਸ ਤੋਂ ਪਹਿਲਾਂ ਜਦੋਂ ਹੀ ਇਹ 3 ਕਾਨੂੰਨ ਆਰਡੀਨੈਂਸ ਦੇ ਰੂਪ ਦੇ ਵਿੱਚ ਸਾਹਮਣੇ ਆਏ ਸੀ ਤੇ ਪੰਜਾਬ ਵਿੱਚ ਇਹਨਾਂ ਖਿਲਾਫ ਮੋਰਚਾ ਸ਼ੁਰੂ ਹੋ ਗਿਆ ਸੀ। ਇਸ ਵੇਲੇ ਇਸ ਮੋਰਚੇ ਨੂੰ ਕੀ ਸਵਾਲ ਦਰਪੇਸ਼ ਨੇ, ਇਸ ਦੇ ਵਿੱਚ ਕਿਸ ਕਿਸਮ ਦੀਆਂ ਸੰਭਾਵਨਾਵਾਂ ਨੇ, ਉਹਦੇ ਬਾਰੇ ਅਸੀਂ ਗੱਲ ਕਰਾਂਗੇ ਸਰਦਾਰ ਜੋਗਿੰਦਰ ਸਿੰਘ ਉਗਰਾਹਾਂ ਨਾਲ, ਜਿਹੜੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਪ੍ਰਧਾਨ ਨੇ। ਜੋਗਿੰਦਰ ਉਗਰਾਹਾਂ ਜੀ, ਸਤਿ ਸ਼੍ਰੀ ਅਕਾਲ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ। ਉਗਰਾਹਾਂ ਸਾਹਿਬ, ਇਹ ਦੱਸੋ ਕਿ ਜਦੋਂ ਤੁਹਾਨੂੰ ਦਿੱਲੀ ਪਹੁੰਚਿਆਂ 7 ਮਹੀਨੇ ਹੋ ਗਏ ਨੇ ਤੇ ਪੰਜਾਬ ਦੇ ਪਿੰਡਾਂ ਦੇ ਵਿੱਚ ਜਿਹੜਾ ਜਦੋਂ ਆਰਡੀਨੈਂਸ ਪਾਸ ਹੋਏ ਸੀ, ਉਹਨਾਂ ਆਰਡੀਨੈਂਸਿਸ ਦੇ ਖਿਲਾਫ ਤੁਸੀਂ ਘਰਾਂ ਦੀਆਂ ਛੱਤਾਂ ਤੋਂ ਇਹ ਮੋਰਚਾ ਸ਼ੁਰੂ ਕੀਤਾ ਸੀਗਾ। ਇਹ ਜਿਹੜਾ ਸਫ਼ਰ ਹੈ ਉਹ ਕਿਸ ਕਿਸਮ ਦਾ ਰਿਹਾ ਹੈ? ਪਹਿਲਾਂ ਸਾਨੂੰ ਪੰਜਾਬ ਦੇ ਲੋਕਾਂ ਨੂੰ ਅਸੀਂ ਇਹ ਮੋਰਚੇ ਬਾਰੇ ਜਾਣਕਾਰੀ ਦਿੱਤੀ ਹੈ ਵੀ ਇਹ ਮੋਰਚਾ ਕਿਹੜੀ ਗੱਲ ਦੇ ਖਿਲਾਫ ਲੱਗਿਆ। ਜਿਹੜੇ 3 ਕਾਨੂੰਨ ਨੇ, ਇਹਨਾਂ ਨੂੰ ਅਸੀਂ ਕਾਨੂੰਨਾਂ ਨੂੰ ਕਾਲੇ ਕਾਨੂੰਨ ਕਿਉਂ ਕਹਿੰਦੇ ਆ। ਇਹ ਕਾਨੂੰਨ ਜੇ ਖੇਤੀਬਾੜੀ ਸੈਕਟਰ ਦੇ ਵਿੱਚ ਲਾਗੂ ਹੁੰਦੇ ਨੇ ਤਾਂ ਖੇਤੀਬਾੜੀ ਕਿੱਤੇ ਦਾ, ਸਾਡੇ ਕਿਸਾਨਾਂ ਦਾ, ਮਜ਼ਦੂਰਾਂ ਦਾ, ਜਿਹੜੇ ਅਨਾਜ ਨਾਲ ਸੰਬੰਧਿਤ ਲੋਕ ਨੇ, ਉਹਨਾਂ ਦਾ ਇਹ 'ਤੇ ਕੀ ਅਸਰ ਪਊਗਾ, ਕੀ ਨੁਕਸਾਨ ਹੋ ਜਾਊਗਾ। ਇਹਦੇ ਨਾਲ ਤੁਹਾਡੀਆਂ ਜ਼ਮੀਨਾਂ ਕਿਵੇਂ ਖਤਰੇ 'ਚ ਹੋਣਗੀਆਂ, ਤੁਹਾਡੇ ਕਰਜ਼ੇ ਕਿਵੇਂ ਵੱਧ ਜਾਣਗੇ, ਤੁਹਾਡੀ ਆਮਦਨ ਕਿਵੇਂ ਘੱਟ ਜੂ, ਤੁਹਾਨੂੰ ਜੀਵਨ ਬਸਰ ਕਰਨ ਵਾਸਤੇ ਦਿੱਕਤਾਂ ਕੀ ਆਉਣਗੀਆਂ। ਅਸੀਂ ਉਹ ਸਾਰੀਆਂ ਗੱਲਾਂ ਹੇਠਾਂ ਤੱਕ, ਚੁੱਲ੍ਹਿਆਂ ਤੱਕ ਲੈ ਕੇ ਗਏ। ਇਹ ਚੁੱਲ੍ਹਿਆਂ ਦੇ ਵਿੱਚੋਂ ਫਿਰ ਇਹ ਜਦੋਂ ਗੱਲ ਉੱਠੀ, ਜਦੋਂ ਗੱਲ ਲੋਕਾਂ ਦੇ ਸਮਝ ਆ ਗਈ, ਤਾਂ ਇਹ ਪੰਜਾਬ ਦੇ ਵਿੱਚੋਂ ਇੱਕ ਬਹੁਤ ਵੱਡਾ ਤਕੜਾ ਹੰਗਾਰਾ ਮਿਲਿਆ, ਜਿਹਦੇ ਵਿੱਚ ਨੌਜਵਾਨ ਲੋਕ, ਹੋਰ ਲੋਕ ਸਾਰੇ ਸ਼ਾਮਲ ਹੋਏ। ਹੁਣ ਤੁਹਾਨੂੰ ਦਿੱਲੀ ਦੀਆਂ ਸਰਹੱਦਾਂ ਦੇ ਉੱਤੇ ਬੈਠੇ ਹੋਏ 7 ਮਹੀਨੇ ਹੋ ਗਏ ਨੇ ਤੇ ਜਨਵਰੀ ਤੋਂ ਬਾਅਦ ਤਕਰੀਬਨ 5 ਮਹੀਨੇ ਤੋਂ ਤੁਹਾਡੇ ਨਾਲ ਸਰਕਾਰ ਨੇ ਗੱਲਬਾਤ ਨਹੀਂ ਕੀਤੀ ਹੈ। ਤੇ ਇਸ ਹਾਲਤ ਦੇ ਵਿੱਚ ਤੁਸੀਂ ਕੀ ਸੋਚ ਰਹੇ ਹੋ ਕਿ ਇਹ ਮੋਰਚੇ ਵਿੱਚ ਇਸ ਵੇਲੇ ਕਿਸ ਕਿਸਮ ਦੀ ਗੁੰਜਾਇਸ਼ ਹੈ, ਕੀ ਪ੍ਰਾਪਤੀ ਇਹਦੇ ਰਾਹੀਂ ਕੀਤੀ ਜਾ ਸਕਦੀ ਹੈ? ਦੇਖੋ, ਸਰਕਾਰ ਨੇ ਗੱਲ ਕਰਨਾ ਨਾ ਕਰਨਾ ਇਹ ਸਰਕਾਰ ਦੀ ਮਰਜ਼ੀ ਦੇ ਉੱਤੇ ਨਿਰਭਰ ਹੈ। ਅਸੀਂ ਇਹ ਸਮਝਦੇ ਹਾਂ ਵੀ ਸਰਕਾਰ ਆਪਦੀ ਗੱਲ ਕੀਤੇ ਹੋਏ ਫੈਸਲੇ ਨੂੰ ਵਾਪਸ ਲੈਣ ਤੋਂ ਗੁਰੇਜ਼ ਕਰ ਰਹੀ ਹੈ, ਝਿਜਕ ਰਹੀ ਹੈ। ਈਗੋ ਕਿਸਮ ਦੀ ਸਰਕਾਰ ਦਾ ਰਵੱਈਆ, ਜਿਹੜਾ ਹੰਕਾਰੀ ਕਿਸਮ ਦਾ ਰਵੱਈਆ ਸਾਹਮਣੇ ਆ ਰਿਹਾ। ਆਪਦੇ ਲੋਕਾਂ ਨਾਲ ਗੱਲ ਕਰਨ ਤੋਂ ਝਿਜਕ ਰਹੇ, ਆਪਦੇ ਕੀਤੇ ਫੈਸਲਿਆਂ ਦੇ ਵਿੱਚ ਕੋਈ ਤਬਦੀਲੀ ਕਰਨ ਤੋਂ ਝਿਜਕ ਰਹੇ ਆ। ਜਦੋਂ ਕਿ 11 ਮੀਟਿੰਗਾਂ ਸਾਡੀਆਂ ਉਹਨਾਂ ਨਾਲ ਲੱਗ ਗਈਆਂ, ਅਸੀਂ ਆਪਦੀ ਇੱਕ ਕਾਨੂੰਨ ਦੇ ਉੱਤੇ ਇੱਕ ਮਦਦ ਦੀ ਸਾਡੀ ਬਹਿਸ ਹੋਈ ਹੈ। ਅਸੀਂ ਦੱਸਿਆ ਵੀ ਕਿਵੇਂ ਸਾਡੇ ਵਾਸਤੇ ਇਹ ਕਾਲੇ ਨੇ, ਕਿਵੇਂ ਸਾਡਾ ਨੁਕਸਾਨ ਕਰਨਗੇ। ਇਹ ਗੱਲਾਂ ਸੁਣ ਕੇ ਉਹ ਅਮੈਂਡਮੈਂਟਾਂ ਵਾਸਤੇ, ਉਹਨਾਂ 'ਚ ਸੋਧਾਂ ਕਰਨ ਵਾਸਤੇ ਤਾਂ ਤਿਆਰ ਹੋ ਗਏ, ਪਰ ਉਹਨਾਂ ਨੂੰ ਰਿਪੀਲ ਕਰਨ ਤੇ ਇੱਕੋ ਗੱਲ ਤੇ ਅੜੇ ਹੋਏ ਨੇ ਵੀ ਰਿਪੀਲ ਸ਼ਬਦ ਛੱਡ ਦਿਓ, ਜੋ ਮਰਜ਼ੀ ਕਰਵਾ ਲਓ। ਬਸ ਇਸੇ ਗੱਲ ਤੇ ਗੱਲ ਫਸੀ ਹੋਈ ਆ ਉਸ ਦਿਨ ਦੀ। ਉਸੇ ਦਿਨ ਤੋਂ ਇਹ ਲਗਾਤਾਰ ਸਰਕਾਰ ਆਪਦੀ ਗੱਲ ਤੇ ਅੜੀ ਹੋਈ ਹੈ। ਅਸੀਂ ਆਪਣੇ ਮੋਰਚਿਆਂ 'ਚ ਬੈਠੇ ਹਾਂ, ਮੋਰਚੇ ਲਗਾਤਾਰ ਚੱਲ ਰਹੇ। ਸਰਕਾਰ ਨੇ 22 ਜਨਵਰੀ ਤੋਂ ਬਾਅਦ ਤੁਹਾਡੇ ਨਾਲ ਕੋਈ ਗੱਲ ਨਹੀਂ ਕੀਤੀ ਹੈਗੀ ਆ। ਜਿਹੜੀਆਂ ਗੱਲਾਂ ਬਾਤਾਂ ਅਖਬਾਰਾਂ ਰਾਹੀਂ ਜਾਂ ਜਿਹੜੇ ਕਿਸਾਨ ਆਗੂ ਨੇ ਉਹਨਾਂ ਦੇ ਬਿਆਨਾਂ ਰਾਹੀਂ ਸਾਹਮਣੇ ਆਉਂਦੀਆਂ ਰਹੀਆਂ ਨੇ, ਉਹ ਇਹ ਆਉਂਦੀਆਂ ਰਹੀਆਂ ਨੇ ਕਿ ਕਿਸੇ ਨਾ ਕਿਸੇ ਤਰ੍ਹਾਂ ਦੀ ਪੇਸ਼ਕਸ਼ ਕਿਸੇ ਵਿਚੋਲੀਏ ਨੇ ਕੀਤੀ ਜਾਂ ਕਿਸੇ ਅਫਸਰ ਰਾਹੀਂ ਹੋਈ, ਪਰ ਰਸਮੀ ਤੌਰ 'ਤੇ ਕੋਈ ਗੱਲਬਾਤ ਨਹੀਂ ਹੋਈ। 5 ਮਹੀਨੇ ਤੋਂ ਜ਼ਿਆਦਾ ਦਾ ਸਮਾਂ ਹੋ ਗਿਆ ਤੇ ਹੁਣ ਤੁਹਾਨੂੰ ਕੀ ਲੱਗਦਾ ਹੈ ਕਿ ਇਸ ਵੇਲੇ ਇਸ ਮੋਰਚੇ ਦਾ ਕੋਈ ਰੂਪ ਬਦਲਣ ਦੀ ਲੋੜ ਹੈ, ਜਾਂ ਇਸ ਦੇ ਸਵਾਲ ਸਾਹਮਣੇ ਕਿਸ ਕਿਸਮ ਦੇ ਸਵਾਲ ਦਰਪੇਸ਼ ਨੇ ਜਦੋਂ ਸਰਕਾਰ ਗੱਲਬਾਤ ਕਰਨ ਲਈ ਵੀ ਤੁਹਾਡੇ ਸਾਹਮਣੇ ਨਹੀਂ ਆ ਰਹੀ? ਸਰਕਾਰ ਗੱਲਬਾਤ ਕਰੇ ਨਾ ਕਰੇ, ਅਸੀਂ ਇਹਨਾਂ ਮੋਰਚਿਆਂ ਦੇ ਵਿੱਚੋਂ ਇਹਨਾਂ ਕਾਨੂੰਨਾਂ ਦੇ ਬਾਰੇ ਜੇ ਰੱਦ ਨਹੀਂ ਹੁੰਦੇ, ਸਰਕਾਰ ਇਹਦੇ ਵਾਸਤੇ ਗੱਲ ਕਰਨ ਨੂੰ ਤਿਆਰ ਨਹੀਂ। ਸਾਡਾ ਵਾਪਸ ਮੁੜਨਾ ਕਿਸੇ ਵੀ ਤਰ੍ਹਾਂ ਸੰਭਵ ਨਹੀਂ ਹੈ, ਕਿਉਂਕਿ ਸਾਡੀ ਰੋਟੀ ਦਾ ਸਵਾਲ ਹੈ, ਸਾਡੇ ਚੁੱਲ੍ਹਿਆਂ ਦਾ ਸਵਾਲ ਹੈ, ਸਾਡੇ ਬੱਚਿਆਂ ਦੇ ਭਵਿੱਖ ਦਾ ਸਵਾਲ ਹੈ। ਇਹ ਤਾਂ ਸਰਕਾਰ ਦੀ ਮਰਜ਼ੀ ਹੈ। ਅਸੀਂ ਤਾਂ ਸਰਕਾਰ ਕੋਲੇ ਆਪਦੀ ਫਰਿਆਦ ਲੈ ਕੇ ਆਏ ਹਾਂ, ਉਸ ਘੇਰੇ 'ਚ ਰਹਿ ਕੇ ਫਰਿਆਦ ਕਰ ਰਹੇ ਹਾਂ, ਜਿਹੜਾ ਕਿ ਸਾਨੂੰ ਸੰਵਿਧਾਨਕ ਅਧਿਕਾਰ ਦਿੰਦਾ ਹੈ ਵੀ ਤੁਸੀਂ ਆਪਦਾ ਪ੍ਰਦਰਸ਼ਨ ਕਰ ਸਕਦੇ ਹੋ। ਉਹ ਪ੍ਰੋਟੈਸਟ ਅਸੀਂ ਲਗਾਤਾਰ ਕਰ ਰਹੇ ਹਾਂ, ਪਰ ਸਰਕਾਰ ਬਜਾਏ ਸਾਡੀ ਗੱਲ ਸੁਣਨ ਦੇ, ਸਾਡੇ ਮੋਰਚੇ ਨੂੰ ਕਿਵੇਂ ਫੇਲ ਕੀਤਾ ਜਾਵੇ, ਇਹਦੀਆਂ ਚਾਲਾਂ ਚੱਲੀਆਂ ਜਾ ਰਹੀਆਂ ਨੇ। ਕਦੇ ਬੀਜੇਪੀ ਦੇ ਕਾਰਕੁਨ ਭੇਜੇ ਜਾ ਰਹੇ ਨੇ, ਕਦੇ ਸ਼ਰਾਬ ਸਪਲਾਈ ਕੀਤੀ ਜਾ ਰਹੀ ਹੈ, ਕਦੇ ਸ਼ਰਾਰਤੀ ਅਨਸਰ ਤੇ ਚੋਰੀਆਂ ਕਰਨ ਵਾਸਤੇ ਭੇਜੇ ਜਾਂਦੇ ਨੇ। ਤਰ੍ਹਾਂ ਤਰ੍ਹਾਂ ਦੇ ਇਲਜ਼ਾਮ ਲਾ ਕੇ ਸਾਡੇ ਮੋਰਚੇ ਨੂੰ ਤੋੜਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਕਦੇ ਇਹ ਸੋਚਦੇ ਨੇ, ਸਾਡੇ 'ਚ ਪ੍ਰਚਾਰ ਕੀਤਾ ਜਾਂਦਾ ਵੀ ਮੋਰਚਿਆਂ 'ਚ ਬੈਠੇ ਕੀ ਕਰਦੇ ਹੋ, ਗਾਹਾਂ ਕਿਉਂ ਨਹੀਂ ਵੱਧਦੇ। ਜਿਹੜੇ ਘੋਲ ਹਿੰਸਕ ਕਿਵੇਂ ਹੁੰਦਾ, ਉਹਨਾਂ ਦੀਆਂ ਤਾਕਤਾਂ ਦੀਆਂ, ਉਹਨਾਂ ਦੀਆਂ ਗੱਲਾਂ ਦੀ ਵਰਤੋਂ ਕੀਤੀ ਹੈ ਸਰਕਾਰ ਨੇ। ਅਸੀਂ ਹੁਣ ਤੱਕ ਉਹਨਾਂ ਦੀਆਂ ਸਾਰੀਆਂ ਨਾਕਾਮ ਕੀਤੀਆਂ ਨੇ ਤੇ ਅਸੀਂ ਮੋਰਚਿਆਂ 'ਚ ਡਟੇ ਹਾਂ।
ਕੰਮ ਦੀ ਰੁੱਤ ਹੋਣ ਤੇ ਗਰਮੀ ਹੋਣ ਤੇ ਸਰਦੀ ਹੋਣ ਤੋਂ ਬਾਅਦ ਵੀ ਅਸੀਂ ਆਪਣੇ ਮੋਰਚੇ ਬਰਕਰਾਰ ਰੱਖੇ ਹੋਏ ਨੇ। ਜਦੋਂ ਤੋਂ ਮੋਰਚਾ ਲੱਗਿਆ ਉਸ ਤੋਂ ਬਾਅਦ ਇਹਦਾ ਰੂਪ ਲਗਾਤਾਰ ਬਦਲਦਾ ਰਿਹਾ। ਪਹਿਲਾਂ ਇਹ ਲੋਕਾਂ ਦੀਆਂ ਛੱਤਾਂ ਦੇ ਉੱਤੇ ਲੱਗਿਆ, ਫਿਰ ਸੜਕਾਂ ਦੇ ਉੱਤੇ ਆ ਕੇ ਧਰਨੇ ਮੁਜ਼ਾਹਰੇ ਹੋਏ, ਫਿਰ ਰੇਲਾਂ ਰੋਕੀਆਂ ਗਈਆਂ, ਮਾਲ ਰੋਕੇ ਗਏ, ਪੈਟਰੋਲ ਪੰਪ ਰੋਕੇ ਗਏ, ਫਿਰ ਜਿਹੜੇ ਟੋਲ ਪਲਾਜ਼ਾ ਨੇ ਉਹ ਪੱਕੇ ਤੌਰ ਦੇ ਉੱਤੇ ਪੰਜਾਬ 'ਚ ਬੰਦ ਹੋ ਗਏ ਅਤੇ ਇਹ ਜਿਹੜਾ ਰੁਝਾਨ ਹੈ ਉਹ ਹਰਿਆਣੇ ਦੇ ਵਿੱਚ ਲਾਗੂ ਹੋ ਗਿਆ ਅਤੇ ਰਾਜਸਥਾਨ ਅਤੇ ਯੂਪੀ ਦੇ ਵਿੱਚ ਵੀ ਕਿਤੇ ਕਿਤੇ ਇਹ ਜਿਹੜਾ ਰੁਝਾਨ ਇਹ ਲਾਗੂ ਹੋਇਆ। ਅਤੇ ਫਿਰ ਜਿਹੜੇ ਕਿਸਾਨ ਨੇ ਉਹ ਜਾ ਕੇ ਦਿੱਲੀ ਦੀਆਂ ਸਰਹੱਦਾਂ ਦੇ ਉੱਤੇ ਬੈਠ ਗਏ ਅਤੇ ਦਿੱਲੀ ਦੀਆਂ ਸਰਹੱਦਾਂ ਦੇ ਉੱਤੇ ਬੈਠਿਆਂ 7 ਮਹੀਨੇ ਹੋ ਗਏ। ਇਹ ਜਿਹੜਾ ਮੌਜੂਦਾ ਇਹਦਾ ਰੂਪ ਹੈ ਉਹਦੀ ਗੁੰਜਾਇਸ਼ ਦੇ ਖਤਮ ਹੋਣ ਦੀ ਨਿਸ਼ਾਨੀ ਹੈ ਜਾਂ ਇਹਦੇ ਵਿੱਚ ਹਲੇ ਇਸੇ ਰੂਪ ਦੇ ਵਿੱਚ ਗੁੰਜਾਇਸ਼ ਹੈਗੀ ਹੈ? ਅਸੀਂ ਦੇਖੋ, ਇਹ 5 ਜਗ੍ਹਾ ਤੇ ਸਾਡੀਆਂ ਸੜਕਾਂ, ਦੇਸ਼ ਦੀ ਰਾਜਧਾਨੀ ਦੀਆਂ 5 ਸੜਕਾਂ ਤੇ ਅਸੀਂ ਬੈਠੇ ਹਾਂ ਮੋਰਚੇ ਲਈ। ਅਸੀਂ ਇਹ ਸਮਝਦੇ ਹਾਂ ਵੀ ਸਾਡਾ ਇੱਕ ਕਿਸਮ ਦਾ ਇਹ ਮੋਰਚਾ ਆਪਣੇ ਆਪ ਦੇ ਵਿੱਚ ਸਫਲ ਮੋਰਚਾ ਹੋਇਆ। ਅਸੀਂ ਹਿੰਸਕ ਨਹੀਂ ਹੋਣ ਦਿੱਤਾ। ਇਹ ਪਿੱਛੇ ਬੈਠ ਕੇ ਅਸੀਂ ਹਿੰਦੁਸਤਾਨ ਪੱਧਰ ਦੀਆਂ ਕਾਲਾਂ ਵੀ ਦਿੱਤੀਆਂ ਨੇ, ਬੰਦ ਦੀਆਂ ਕਾਲਾਂ ਵੀ ਦਿੱਤੀਆਂ ਨੇ। ਹੁਣ ਵੀ 26 ਤਰੀਕ ਨੂੰ 7 ਮਹੀਨੇ ਪੂਰੇ ਹੋਣ ਦੀ ਕਾਲ, ਗਵਰਨਰ ਦੇ ਮੰਗ ਪੱਤਰ ਦੇ ਕੇ ਰਾਸ਼ਟਰਪਤੀ ਤੱਕ ਮੰਗ ਪੱਤਰ ਪਹੁੰਚਾਉਣ ਦੀਆਂ ਵੀ ਕਾਲ ਦਿੱਤੀ ਹੈ। ਸਾਡੀ ਜਥੇਬੰਦੀ ਵੱਲੋਂ ਅਸੀਂ ਪੰਜਾਬ ਦੇ ਸ਼ਹਿਰਾਂ ਤੇ ਹਰਿਆਣੇ ਦੇ ਸ਼ਹਿਰਾਂ ਦੇ ਵਿੱਚ ਮੁਜ਼ਾਹਰੇ ਵੀ ਕਰਾਂਗੇ। ਅਸੀਂ ਇਹ ਕਾਲ ਦਿੱਤੀ ਹੋਈ ਹੈ ਤੇ ਅਗਲਾ ਜਿਹੜਾ ਮਿਸ਼ਨ ਹੈ ਸਰਕਾਰ, ਕਿਉਂਕਿ ਸਰਕਾਰ ਸਾਡੇ ਮੋਰਚੇ ਨੂੰ ਫੇਲ ਕਰਨ ਦੀ ਖਾਤਰ, ਤੋੜਨ ਦੀ ਖਾਤਰ ਲੱਗੀ ਹੋਈ ਹੈ। ਉਹ ਕਿਸਮ ਦੀਆਂ ਜਥੇਬੰਦੀਆਂ ਜਿਹੜੀਆਂ ਰਿਜੈਕਟਡ ਜਥੇਬੰਦੀਆਂ ਨੇ, ਉਹਨਾਂ ਜਥੇਬੰਦੀਆਂ ਨੂੰ ਲਿਆ ਕੇ ਉਹਨਾਂ ਦੇ ਨਾਲ ਕੋਈ ਸਮਝੌਤੇ ਦੀ ਗੱਲਾਂ ਚੱਲ ਰਹੀਆਂ ਨੇ ਜਿਹੜੀਆਂ ਸੁਣਨਾ ਚਾਹੀਦੀਆਂ ਨੇ। ਅਸੀਂ ਸਰਕਾਰ ਦੀ ਕਮਜ਼ੋਰੀ ਨੂੰ ਜਾਣਦੇ ਹੋਏ ਪੱਛਮੀ ਬੰਗਾਲ ਦੇ ਵਿੱਚ ਪਹਿਲਾਂ ਇਹਨਾਂ ਨੂੰ ਡਿਫੀਟ ਕੀਤਾ। ਹੁਣ ਅਸੀਂ ਯੂਪੀ ਦੇ ਵਿੱਚ ਤੇ ਉੱਤਰਾਖੰਡ ਦੇ ਵਿੱਚ ਜਾਣ ਦੇ ਫੈਸਲੇ ਕੀਤੇ ਨੇ ਸਤੰਬਰ ਦੇ ਪਹਿਲੇ ਹਫ਼ਤੇ 'ਚ, ਕਿਉਂਕਿ ਬਰਸਾਤਾਂ ਨੂੰ ਮੁੱਖ ਰੱਖਦੇ ਹੋਇਆ, ਕਰੋਨਾ ਨੂੰ ਮੁੱਖ ਰੱਖਦੇ ਹੋਇਆ ਯੂਪੀ ਦੇ ਵਿੱਚ ਅਸੀਂ ਹੁਣ ਜਾਣਾ ਸੀ, ਉਹਨੂੰ ਅਸੀਂ ਡਿਲੇ ਕਰਕੇ ਸਤੰਬਰ ਦੇ ਪਹਿਲੇ ਹਫ਼ਤੇ ਦੇ ਵਿੱਚ ਅਸੀਂ ਯੂਪੀ ਦੇ ਵਿੱਚ ਕੋਈ ਵੱਡੀ ਪੰਚਾਇਤ ਕਰਕੇ ਉੱਥੇ ਯੂਪੀ ਦੇ ਵਿੱਚ ਪ੍ਰਚਾਰ ਮੁਹਿੰਮ ਲੈ ਕੇ ਜਾਵਾਂਗੇ। ਆਪਣੀ ਅਗਲੀ ਪਲਾਨ ਸਾਡੀ ਇਹ ਹੈ। ਜਦੋਂ ਤੱਕ ਇਹ ਮੋਰਚੇ ਜਿਸ ਪੜਾਅ ਦੇ ਉੱਤੇ ਇਸ ਵੇਲੇ ਪਹੁੰਚੇ ਨੇ, ਉਸ ਮੋਰਚੇ ਦੀਆਂ ਜਿਹੜੀਆਂ ਪ੍ਰਾਪਤੀਆਂ ਜਿਹੜੀਆਂ ਤੁਸੀਂ ਵੱਖਰੇ ਵੱਖਰੇ ਦੌਰ ਦੇ ਵਿੱਚ ਗਿਣਦੇ ਰਹੇ ਹੋ, ਇੱਕ ਪ੍ਰਾਪਤੀ ਇਹ ਦੱਸੀ ਜਾਂਦੀ ਹੈ ਕਿ ਵੀ ਇਸ ਤਰੀਕੇ ਦਾ ਇਕੱਠ ਬਣਨਾ ਆਪਣੇ ਆਪ ਦੇ ਵਿੱਚ ਪ੍ਰਾਪਤੀ ਹੈ। ਫਿਰ ਹਰਿਆਣਾ ਅਤੇ ਯੂਪੀ ਨਾਲ ਅਤੇ ਹੋਰ ਸੂਬਿਆਂ ਦੇ ਨਾਲ ਇੱਕ ਇਤਫਾਕ ਬਣਨਾ ਉਹ ਆਪਣੇ ਆਪ ਦੇ ਵਿੱਚ ਪ੍ਰਾਪਤੀ ਹੈ। ਫਿਰ ਇਹਦੇ ਪੱਖ ਦੇ ਵਿੱਚ ਹਮਦਰਦੀ ਅਤੇ ਪੂਰੀ ਦੁਨੀਆ ਦੇ ਵਿੱਚੋਂ ਇਹਦੀ ਹਮਾਇਤ ਜਿਹੜੀ ਹੈਗੀ ਆ ਉਹ ਆਪਣੇ ਆਪ ਦੇ ਵਿੱਚ ਪ੍ਰਾਪਤੀ ਹੈ। ਅਤੇ ਦੂਜਾ ਜਿਹੜਾ ਇਸ ਮੋਰਚੇ ਦੇ ਪਸਾਰ ਦਾ ਮਸਲਾ ਆਉਂਦਾ ਰਿਹਾ ਕਿ ਇਹ ਅੱਗੇ ਕਿਵੇਂ ਵਧੇ। ਉਹਦੇ ਵਿੱਚ ਤੁਸੀਂ ਇਹ ਗੱਲ ਕਰਦੇ ਰਹੇ ਹੋ ਕਿ ਵੀ ਪੰਜਾਬ ਹਰਿਆਣਾ ਜਿੱਥੇ ਇਹ ਮਜ਼ਬੂਤ ਹੈ, ਉੱਥੇ ਜਿਹੜੀ ਲੋਕਾਂ ਦੀ ਸ਼ਮੂਲੀਅਤ ਹੈ ਉਹਦੇ ਵਿੱਚ ਹੋਰ ਕਿਵੇਂ ਵਾਧਾ ਹੋਵੇ, ਦੂਜੇ ਸੂਬਿਆਂ ਦੇ ਵਿੱਚੋਂ ਲੋਕ ਇਹਦੇ ਵਿੱਚ ਸ਼ਾਮਿਲ ਕਿਵੇਂ ਹੋਣ, ਅਤੇ ਇਸ ਗੱਲ ਦੇ ਪੱਖ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਅਖਬਾਰ, ਵਿਦਵਾਨ ਅਤੇ ਹੋਰ ਜਿਨ੍ਹਾਂ ਦੀ ਆਵਾਜ਼ ਮਾਇਨੇ ਰੱਖਦੀ ਹੈ ਦੇ ਪੱਖ 'ਚ ਬੁਲੰਦ ਹੋਣ। ਹੁਣ ਇਹਨਾਂ ਦੇ ਵਿੱਚੋਂ ਕਿਹੜਾ ਪੱਖ ਹੈ ਜਿੱਥੇ ਤੁਸੀਂ ਇਸ ਮੋਰਚੇ ਨੂੰ ਮਜ਼ਬੂਤ ਕਰਨ ਦੀ ਗੁੰਜਾਇਸ਼ ਦੇਖਦੇ ਹੋ? ਇਸ ਮੋਰਚੇ ਨੂੰ ਮਜ਼ਬੂਤ ਕਰਨ ਦੀ ਖਾਤਰ ਜਿਹੜੀਆਂ ਸਟੇਟਾਂ ਦੇ ਵਿੱਚ ਕਿਸਾਨ ਜਥੇਬੰਦੀਆਂ ਸਾਡੀਆਂ ਇਹ ਸਰਗਰਮ ਨੇ, ਜਿਹੜੀਆਂ ਮਤਲਬ ਘੱਟ ਸਰਗਰਮ ਹੋਈਆਂ ਨੇ, ਜਿਵੇਂ ਤੁਸੀਂ ਗਿਣਾਇਆ ਵੀ ਪੰਜਾਬ, ਹਰਿਆਣਾ, ਯੂਪੀ, ਰਾਜਸਥਾਨ ਦੇ ਵਿੱਚ ਤਾਂ ਤਕਰੀਬਨ ਕਾਫੀ ਕੰਮ ਚਲਾ ਗਿਆ। ਯੂਪੀ, ਉੱਤਰਾਖੰਡ ਦੇ ਵਿੱਚ ਇਹ ਐਕਸ਼ਨ 'ਚ ਆਏ ਹੋਏ ਨੇ, ਰਾਜਸਥਾਨ ਵੀ ਆਇਆ, ਮੱਧ ਪ੍ਰਦੇਸ਼ ਵੀ ਆਇਆ, ਉੜੀਸਾ ਵਾਲੇ ਵੀ ਆਏ ਨੇ, ਬਿਹਾਰ ਵਾਲੇ ਵੀ ਕੁਛ ਆ ਰਹੇ ਨੇ, ਮਹਾਰਾਸ਼ਟਰ ਵਾਲੇ ਵੀ ਆ ਰਹੇ ਨੇ। ਉਹਨਾਂ ਸਟੇਟਾਂ ਦੇ ਨਾਲ ਸਾਡੇ ਰਾਬਤੇ ਕਾਇਮ ਨੇ। ਅਸੀਂ ਜਿਹੜੀ ਤੁਹਾਨੂੰ ਕਹਿ ਰਹੇ ਹਾਂ ਵੀ ਯੂਪੀ ਦੇ ਵਿੱਚ ਅਸੀਂ 1 ਸਤੰਬਰ ਦੇ ਪਹਿਲੇ ਹਫ਼ਤੇ ਮਹਾ ਪੰਚਾਇਤ ਕਰ ਰਹੇ ਹਾਂ ਮੁਜ਼ੱਫਰਨਗਰ ਦੇ ਵਿੱਚ, ਉੱਥੇ ਅਸੀਂ ਸਾਰੀਆਂ ਸਟੇਟਾਂ ਦੇ ਨੁਮਾਇੰਦਿਆਂ ਨੂੰ ਬੁਲਾਵਾਂਗੇ ਤਾਂ ਕਿ ਉੱਥੇ ਮਤਲਬ ਜਿਹੜੇ ਉਹ ਨੇ, ਜੇ ਭਾਵੇਂ ਉਹਨਾਂ ਨੂੰ ਦੂਰ ਪੈਂਦੀ ਹੈ ਦਿੱਲੀ, ਉਹ ਸਥਾਨਕ ਐਕਸ਼ਨ ਕਰਿਆ ਕਰਨ, ਇੱਥੇ ਉਹ ਆਪਦੇ ਡੈਲੀਗੇਸ਼ਨ ਲੈ ਕੇ ਆਉਣ, ਉਹਨਾਂ ਨਾਲ ਮੀਟਿੰਗ ਸਾਂਝੀ ਕਰਾਂਗੇ। ਜੇ ਲੋੜ ਪਵੇ ਉੱਧਰ ਕੋਈ ਨਵਾਂ ਪੰਚਾਇਤ ਕਰਨ ਜਿਹਨਾਂ ਸਟੇਟਾਂ ਦੇ ਵਿੱਚ, ਉੱਥੇ ਵੀ ਕਰਾਂਗੇ, ਉਹਨਾਂ ਦੀਆਂ ਸੀਟਿੰਗਾਂ ਵੀ ਲਾਵਾਂਗੇ। ਉਹਨਾਂ ਨਾਲ ਸਾਡੇ ਰਾਬਤੇ ਕਾਇਮ ਨੇ। ਉਹ ਇਹੋ ਕੋਈ ਸਟੇਟ ਨਹੀਂ ਹੈ ਜਿੱਥੇ ਸਾਡੀ ਗੱਲ ਨਹੀਂ ਗਈ। ਤਕਰੀਬਨ ਕੇਰਲਾ ਤੱਕ ਵੀ ਗਈ ਹੋਈ ਹੈ, ਤਾਮਿਲਨਾਡੂ ਦੇ ਵਿੱਚ ਵੀ ਗਈ ਹੋਈ ਹੈ, ਮਹਾਰਾਸ਼ਟਰ ਦੇ ਵਿੱਚ, ਮੱਧ ਪ੍ਰਦੇਸ਼ ਦੇ ਵਿੱਚ, ਜਿਹੜੀ ਸਾਰੀਆਂ ਸਟੇਟਾਂ ਦੇ ਵਿੱਚ ਸਾਡੀ ਗੱਲ ਪਹੁੰਚੀ ਹੋਈ ਹੈ। ਇਸ ਮੋਰਚੇ ਦੇ ਵੱਖਰੇ ਵੱਖਰੇ ਪੜਾਵਾਂ ਦੇ ਉੱਤੇ ਜਿਹੜਾ ਇਹਦਾ ਸੰਯੁਕਤ ਕਿਸਾਨ ਮੋਰਚੇ ਵਾਲਾ ਬਹਿਣ ਹੈ ਜਾਂ ਜਿਹੜੀਆਂ ਹੋਰ ਜਥੇਬੰਦੀਆਂ ਦੇ ਆ ਕੇ ਉਹਦੇ ਵਿੱਚ ਸ਼ਮੂਲੀਅਤ ਦਾ ਸਵਾਲ ਹੈ, ਤੁਹਾਡੀ ਜਥੇਬੰਦੀ ਨੇ ਪਹਿਲਾਂ ਇਹ ਸੋਚਿਆ ਸੀਗਾ ਕਿ ਤੁਸੀਂ 1 ਹਫ਼ਤਾ ਜਿਹੜੇ ਹੈਗੇ ਆ ਪੰਜਾਬ ਹਰਿਆਣਾ ਦੀ ਸਰਹੱਦ ਦੇ ਉੱਤੇ ਬੈਠੇਂਗੇ, ਉਹ ਦਿੱਲੀ ਨਹੀਂ ਜਾਏਂਗੇ। ਉਹ ਤੋਂ ਬਾਅਦ ਦਿੱਲੀ ਜਾਣ ਦਾ ਫੈਸਲਾ ਹੋਇਆ।
ਫਿਰ ਜਿਹੜਾ 26 ਜਨਵਰੀ ਦਾ ਮਾਮਲਾ ਸੀਗਾ, 26 ਜਨਵਰੀ ਨੂੰ ਕਿਸ ਕਿਸਮ ਦਾ ਜਿਹੜਾ ਐਕਸ਼ਨ ਹੋਣਾ ਚਾਹੀਦਾ, ਉਹਦੇ ਵਿੱਚ ਸਾਰੀਆਂ ਜਥੇਬੰਦੀਆਂ ਦੇ ਅੰਦਰ ਇਹ ਚਰਚਾ ਚੱਲਦੀ ਸੀ। ਭਾਵੇਂ ਉਹ ਚਰਚਾ ਜਿਹੜੀ ਹੈਗੀ ਆ ਉਹ ਨਾ ਬਾਹਰ ਨਜ਼ਰ ਆਈ ਤੇ ਨਾ ਹੀ ਕਿਸ ਕਿਸਮ ਦੇ ਜਿਹੜੀ ਕਾਰਵਾਈ ਦੇ ਵਿੱਚ ਨਜ਼ਰ ਆਈ। ਹੁਣ ਜਿਹੜੇ ਇਸ ਜਿਹੜੇ ਮੋਰਚੇ ਦੇ ਬਾਰੇ ਗੱਲ ਹੁੰਦੀ ਹੈ, ਉਹਦੇ ਵਿੱਚ ਦੋ ਜਿਹੜੇ ਦਿਨ ਨੇ ਉਹ ਬਹੁਤ ਅਹਿਮ ਮੰਨੇ ਜਾਂਦੇ ਨੇ। ਇੱਕ ਦਿਨ ਉਹ ਜਦੋਂ ਪੰਜਾਬ ਤੋਂ ਜਿਹੜੇ ਲੋਕਾਂ ਨੇ ਜਾਣਾ ਸ਼ੁਰੂ ਕੀਤਾ, ਹਰਿਆਣੇ ਤੋਂ ਲੋਕਾਂ ਨੇ ਦਿੱਲੀ ਨੂੰ ਜਾਣਾ ਸ਼ੁਰੂ ਕੀਤਾ, ਜਿਹੜੇ ਬੈਰੀਕੇਡ ਲੱਗੇ ਹੋਏ ਸੀ ਉਹ ਤੋੜ ਕੇ। ਦੂਜਾ ਦਿਨ ਜਿਹੜਾ ਹੈਗਾ ਉਹ 26 ਜਨਵਰੀ ਮੰਨਿਆ ਜਾਂਦਾ ਹੈ। ਇਹ ਦੋ ਦਿਨਾਂ ਬਾਰੇ ਹੁਣ ਤੁਸੀਂ ਜਦੋਂ ਪਿੱਛੇ ਨੂੰ ਦੇਖਦੇ ਹੋ ਤੇ ਕੀ ਸੋਚਦੇ ਹੋ ਕਿ ਉਹਨਾਂ ਦਿਨਾਂ ਦੇ ਜਿਹੜੇ ਫੈਸਲੇ ਨੇ ਉਹਨਾਂ ਨੇ ਇਸ ਮੋਰਚੇ ਨੂੰ ਉਬਾਲ ਦੇ ਵਿੱਚ ਲੈ ਕੇ ਆਂਦਾ ਜਿਹੜਾ ਮੁੜ ਕੇ ਕਾਬੂ 'ਚ ਨਹੀਂ ਆਉਂਦਾ, ਜਾਂ ਜਿਹੜਾ ਉਹ ਉਬਾਲ ਹੈ ਉਹਨੂੰ ਸਿਰਫ ਵਕਤੀ ਤੌਰ ਦੇ ਉੱਤੇ ਤਾਂ ਉਹਦੀ ਅਹਿਮੀਅਤ ਹੁੰਦੀ ਹੈ ਤੇ ਉਸ ਉਬਾਲ ਨੂੰ ਕਾਇਮ ਨਹੀਂ ਰੱਖਿਆ ਜਾ ਸਕਦਾ। ਤੁਸੀਂ ਆਪਣੀ ਸੋਚ ਦੱਸੋ ਇਸ ਮੁੱਦੇ ਦੇ ਉੱਤੇ। ਇਸ ਮੋਰਚੇ ਦੇ ਵਿੱਚ ਉਤਰਾਅ ਚੜ੍ਹਾਅ ਤਾਂ ਆਉਣੇ ਪਹਿਲਾਂ ਹੀ ਪਤਾ ਹੈ ਆਪਾਂ ਨੂੰ ਵੀ ਉਤਰਾਅ ਚੜ੍ਹਾਅ ਤਾਂ ਆਉਣਗੇ, ਵਿੰਗ ਢੇਡ ਵੀ ਆਉਣਗੇ, ਮੋੜ ਘੋੜ ਵੀ ਆਉਣਗੇ। ਅਸੀਂ ਜੋ 26 ਨਵੰਬਰ ਨੂੰ ਰੁਕੇ ਆ ਹਰਿਆਣਾ ਦੀ ਹੱਦ ਤੇ, ਉਹ ਵੀ ਸੰਯੁਕਤ ਮੋਰਚੇ ਦਾ ਫੈਸਲਾ ਸੀ। 26 ਜਨਵਰੀ ਨੂੰ ਜਿਹੜਾ ਅਸੀਂ ਮਾਰਚ ਕੀਤਾ ਸਾਡੀ ਜਥੇਬੰਦੀ ਨੇ, ਉਹ ਵੀ ਅਸੀਂ ਸੰਯੁਕਤ ਮੋਰਚੇ ਦੇ ਫੈਸਲੇ ਮੁਤਾਬਕ ਹੀ ਕੀਤਾ। ਯਾਨੀ ਜਿਹੜੀ ਇਹ ਕਾਲ ਸੀਗੀ ਦਿੱਲੀ ਜਾਣ ਦੀ ਕਾਲ, ਇਹ ਵੀ ਸੰਯੁਕਤ ਮੋਰਚੇ ਦੀ ਕਾਲ ਦੇ ਮੁਤਾਬਕ ਇਹ ਕਾਲ ਸੀ। ਉਹਨਾਂ ਦਾ ਹੀ ਫੈਸਲਾ ਕਿ 26 ਨੂੰ ਜਿੱਥੇ ਰੁਕਣ ਉੱਥੇ ਰੁਕਣਾ, ਉਹਨਾਂ ਦਾ ਹੀ ਫੈਸਲਾ ਸੀ 26 ਨੂੰ ਜੇ ਰਿੰਗ ਰੋਡ ਨਹੀਂ ਦਿੰਦੇ, ਜਿੱਥੇ ਮਾਰਚ ਦੇਣਗੇ ਉਹਨਾਂ ਤੇ ਮਾਰਚ ਕਰਨਾ। ਅਸੀਂ ਉਹਨਾਂ ਫੈਸਲਿਆਂ ਤੇ ਹੀ ਅਮਲਦਾਰੀ ਕੀਤੀ ਹੈ, ਉਲੰਘਣਾ ਅਸੀਂ ਕੋਈ ਨਹੀਂ ਕੀਤੀ। ਜੇ 26 ਤਰੀਕ ਨੂੰ ਦੂਜੀਆਂ ਜਥੇਬੰਦੀਆਂ ਨਾਕੇ ਤੋੜ ਕੇ ਆਈਆਂ ਨੇ ਤਾਂ ਉਹਦੇ ਕਾਰਨ ਕੋਈ ਹੋਰ ਨੇ, ਉਹ ਫਰੋਲਾ ਫਰਾਲੀ ਚ ਅਸੀਂ ਨਹੀਂ ਪੈਂਦੇ। ਅਸੀਂ ਜੇ ਰੁਕੇ ਆ, ਜਦੋਂ ਸਾਰੀਆਂ ਜਥੇਬੰਦੀਆਂ ਨਾਕੇ ਤੋੜ ਕੇ ਆ ਗਈਆਂ, ਅਸੀਂ ਦੂਜੇ ਦਿਨ ਅਗਲੇ ਦਿਨ 27 ਤਰੀਕ ਨੂੰ ਫਿਰ ਉਹ ਨਾਕੇ ਭੰਨ ਕੇ ਅਸੀਂ ਵੀ ਆਏ ਹਾਂ। ਅਸੀਂ ਫੈਸਲਾ ਕਰਕੇ ਬਕਾਇਦਾ ਆਏ ਹਾਂ। ਅਸੀਂ 26 ਤਰੀਕ ਨੂੰ ਜਿਹੜਾ ਰੂਟ ਸਾਨੂੰ ਦਿੱਤਾ ਸੀ, ਅਸੀਂ ਉਸ ਰੂਟ ਤੇ ਮਾਰਚ ਕੀਤਾ, ਆਪਦਾ ਸਫਲ ਮਾਰਚ ਕੀਤਾ। ਬੇਸ਼ੱਕ ਉਹ ਮੀਡੀਆ ਦੇ ਵਿੱਚ ਇਸ ਕਰਕੇ ਨਹੀਂ ਆਇਆ ਕਿਉਂਕਿ ਲਾਲ ਕਿਲੇ ਦੀ ਘਟਨਾ ਵੱਡੀ, ਇਸ ਕਰਕੇ ਅਸੀਂ ਸੰਯੁਕਤ ਮੋਰਚੇ ਦੇ ਦਿੱਲੀ ਮੋਰਚੇ ਵਿੱਚ ਰਹਿੰਦੇ ਹੋਏ ਸੰਯੁਕਤ ਮੋਰਚੇ ਦਾ ਕੋਈ ਵੀ ਪ੍ਰੋਗਰਾਮ ਹੈ, ਸਾਡੀ ਉਹ 'ਚ ਸਹਿਮਤੀ ਹੈ ਭਾਵੇਂ ਨਹੀਂ ਹੈ, ਅਸੀਂ ਉਹਨੂੰ ਅਮਲੀ ਰੂਪ ਦੇ ਵਿੱਚ ਲਾਗੂ ਕਰਦੇ। ਆਪਦੇ ਵੀ ਸਾਡੇ ਲੀਕੇ ਹੋਏ ਪ੍ਰੋਗਰਾਮ ਅਸੀਂ ਲਾਗੂ ਕਰਦੇ ਹਾਂ, ਅਸੀਂ ਸੰਯੁਕਤ ਮੋਰਚੇ ਦੇ ਫੈਸਲੇ ਵੀ ਲਾਗੂ ਕਰਦੇ ਹਾਂ। ਅਸੀਂ ਕਹਿੰਦੇ ਹਾਂ ਵੀ ਇਹ ਸ਼ੁਭ ਸ਼ਗਨ ਹੈ ਕਿ ਹਿੰਦੁਸਤਾਨ ਦੀਆਂ ਸਾਰੀਆਂ ਜਥੇਬੰਦੀਆਂ ਘੱਟੋ ਘੱਟ ਇਸ ਪ੍ਰੋਗਰਾਮ ਦੇ ਵਿੱਚ ਕਾਨੂੰਨ ਰੱਦ ਕਰਾ ਕੇ ਵਾਪਸ ਜਾਣਾ ਰੱਖੀਆਂ ਨੇ, ਉਹ ਸਾਰੀਆਂ ਸੰਯੁਕਤ ਮੋਰਚੇ ਦਾ ਪ੍ਰੋਗਰਾਮ ਲਾਗੂ ਕਰਦੀਆਂ ਨੇ। ਇੱਕ ਸਵਾਲ ਜਿਹੜਾ ਤੁਸੀਂ ਕਿਹਾ ਕਿ ਤੁਸੀਂ ਜਿਹੜੇ ਸੰਯੁਕਤ ਮੋਰਚੇ ਦੇ ਸੱਦੇ ਸੀ ਉਹਨਾਂ ਨੂੰ ਲਾਗੂ ਕਰਨ ਦੇ ਵਿੱਚ ਆਪਣਾ ਹਿੱਸਾ ਪਾਇਆ, ਚਾਹੇ ਤੁਹਾਡੀਆਂ ਉਹਨਾਂ ਨਾਲ ਸਹਿਮਤੀਆਂ ਸੀ, ਚਾਹੇ ਤੁਸੀਂ ਉਹਨਾਂ ਨਾਲ ਸਹਿਮਤ ਨਹੀਂ ਸੀਗੇ। ਅਸੀਂ ਇਸ ਗੱਲ ਦੀ ਕਦੋਂ ਤਵੱਕੋ ਕਰ ਸਕਦੇ ਹੋ ਕਿ ਤੁਸੀਂ ਇਸ ਗੱਲ ਦੀ ਇੱਕ ਪੜਚੋਲ ਕਰਕੇ ਲੋਕਾਂ ਦੇ ਸਾਹਮਣੇ ਕਰੇਂਗੇ ਹੋ ਕਿ ਆਹ ਜਿਹੜਾ ਸੰਯੁਕਤ ਮੋਰਚਾ ਸੀਗਾ ਇਹਦੇ ਵਿੱਚ ਤੁਹਾਨੂੰ ਮਜਬੂਰੀ ਬਸ ਕਿਉਂਕਿ ਬਾਕੀਆਂ ਦਾ ਫੈਸਲਾ ਸੀ ਸ਼ਮੂਲੀਅਤ ਕਰਨੀ ਪਈ, ਤੇ ਆਹ ਜਿਹੜਾ ਫੈਸਲਾ ਸੀ ਇਹਦੇ ਨਾਲ ਸਾਡੀ ਸਹਿਮਤੀ ਸੀ, ਤੇ ਉਹ ਪੜਚੋਲ ਦੀ ਅਸੀਂ ਤੁਹਾਤੋਂ ਕਦੋਂ ਤਵੱਕੋ ਕਰ ਸਕਦੇ ਹਾਂ? ਦੇਖੋ, ਮੈਨੂੰ ਨਹੀਂ ਲੱਗਦਾ ਵੀ ਇਹ ਪੜਚੋਲ ਸਾਡੇ ਜਥੇਬੰਦੀਆਂ ਦੇ ਅੰਦਰੂਨੀ ਮਸਲਿਆਂ ਨੂੰ ਅਸੀਂ ਜਨਤਕ ਲੋਕਾਂ ਦੇ ਵਿੱਚ ਲੈ ਕੇ ਜਾਈਏ ਵੀ ਸਾਡੇ ਇਹਨਾਂ ਨਾਲ ਵੱਖਰੇਵੇਂ। ਇਹ ਕੋਈ ਜ਼ਰੂਰੀ ਨਹੀਂ ਹੁੰਦਾ ਸਾਂਝੇ ਘੋਲਾਂ ਦਾ ਵੀ ਹਰ ਗੱਲ ਉੱਤੇ ਜਿਹੜੀ ਤੁਸੀਂ ਸੋਚਦੇ ਹੋ ਉਸੇ ਤਰ੍ਹਾਂ ਹੀ ਹੋਵੇ। ਸਾਂਝੇ ਘੋਲ ਚੱਲਦੀ ਹੈ ਨੇ ਵੀ ਕੁਝ ਆਪਣੀ ਇੱਛਾ ਛੱਡਣੀ ਹੁੰਦੀ ਹੈ ਤੇ ਉਹ ਉਹਨਾਂ ਦੀ ਅਪਣਾਉਣੀ ਹੁੰਦੀ ਹੈ, ਕੁਝ ਆਪਣੀਆਂ ਗੱਲਾਂ ਛੱਡਣੀਆਂ ਹੁੰਦੀਆਂ ਨੇ, ਕੁਝ ਉਹਨਾਂ ਦੀਆਂ ਅਪਣਾਉਣੀਆਂ ਹੁੰਦੀਆਂ ਨੇ, ਤੇ ਕੁਝ ਆਪਣੀਆਂ ਲਾਗੂ ਕਰਨੀਆਂ ਨੇ, ਉਹਨਾਂ ਨੂੰ ਛੱਡਣੀਆਂ ਪੈਂਦੀਆਂ। ਸਾਂਝ ਚੱਲਦੀ ਇਸ ਗੱਲ ਤੇ ਹੈ। ਇਹ ਸਾਡੇ ਅੰਦਰੂਨੀ ਮਸਲੇ ਨੇ, ਇਹਨਾਂ ਵਖਰੇਵਿਆਂ ਨੂੰ ਵੀ ਇਸ ਪ੍ਰੋਗਰਾਮ ਨਾਲ ਸਾਡੀ ਕੋਈ ਸਹਿਮਤੀ ਨਹੀਂ ਸੀ ਅਸੀਂ ਇਸ ਤਰ੍ਹਾਂ ਜਨਤਕ ਕਰੀਏ। ਮੈਨੂੰ ਨਹੀਂ ਲੱਗਦਾ ਵੀ ਇਹ ਸਾਡਾ ਠੀਕ ਹੋਊਗਾ, ਕਿਉਂਕਿ ਸੰਯੁਕਤ ਮੋਰਚਾ ਜੋ ਵੀ ਐਕਸ਼ਨ ਪਲਾਨ ਕਰਦਾ ਹੈ, ਭਾਵੇਂ ਸਹਿਮਤੀ ਦੀ ਗੱਲ ਮੈਂ ਪਹਿਲਾਂ ਕਹਿ ਚੁੱਕਿਆ, ਇਸੇ ਰੋਸ਼ਨੀ 'ਚ ਕਰਦਾ ਉਹ ਕਿ ਕਾਨੂੰਨਾਂ ਨੂੰ ਰੱਦ ਕਰਾਉਣ ਦੀ ਖਾਤਰ ਕਾਰਗਰ ਕਿਹੜੇ ਐਕਸ਼ਨ ਕਿਵੇਂ ਹੋਣਗੇ। ਇਸੇ ਰੋਸ਼ਨੀ 'ਚ ਅਸੀਂ ਅੰਦਰ ਬਹਿਸ ਕਰਦੇ ਹਾਂ, ਸਹਿਮਤੀ ਤੇ ਆਖਰ ਅਸੀਂ ਕਹਿ ਦਿੰਦੇ ਹਾਂ ਵੀ ਠੀਕ ਹੈ। ਜੇ ਬਹੁਤੇ ਲੋਕਾਂ ਦੀ ਰਾਏ ਬਣਦੀ ਹੈ ਵੀ ਭਾਈ ਆਹ ਐਕਸ਼ਨ ਕਰਨਾ ਚਾਹੀਦਾ, ਉਹਦੇ ਛਿੱਟੇ ਕੀ ਹੋਣਗੇ, ਨੁਕਸਾਨ ਕੀ, ਅਸੀਂ ਨੋਟ ਕਰਾਉਂਦੇ ਹਾਂ ਵਿੱਚ, ਪਰ ਅਸੀਂ ਤੇ ਨਾਲ ਦੀ ਨਾਲ ਆਪਦਾ ਰਿਜ਼ਰਵ ਪੋਜੀਸ਼ਨ ਰੱਖ ਕੇ ਆਪਣੀ ਸਹਿਮਤੀ। ਇਹ ਤਾਂ ਹੋ ਗਈ ਗੱਲ ਸੰਯੁਕਤ ਮੋਰਚੇ ਦੀਆਂ ਜਥੇਬੰਦੀਆਂ ਦੀ, ਤੇ ਉਸ ਮੋਰਚੇ ਦੇ ਨਾਲ ਜਿਹੜੇ ਤਾਲਮੇਲ ਦੇ ਵਿੱਚ ਕੰਮ ਕਰ ਰਹੀਆਂ ਜਥੇਬੰਦੀਆਂ ਦੀ ਹੋ ਗਈ। ਇਸ ਤੋਂ
ਬਾਹਰ ਵੀ ਇੱਕ ਵੱਡਾ ਘੇਰਾ ਹੋਰ ਜਥੇਬੰਦੀਆਂ ਦਾ ਜਿਹੜੀਆਂ ਇਸ ਮੋਰਚੇ ਦੀ ਹਮਾਇਤ ਵਿੱਚ ਆਈਆਂ ਨੇ, ਜਿਹੜੀਆਂ ਵੱਖਰੇ ਵੱਖਰੇ ਦੌਰ ਦੇ ਵਿੱਚ ਮੰਗ ਕਰਦੀਆਂ ਰਹੀਆਂ ਨੇ ਕਿ ਇਸ ਕਿਸਮ ਦੀ ਜਿਹੜੀ ਕਾਰਵਾਈ ਹੋਣੀ ਚਾਹੀਦੀ ਹੈ, ਇਸ ਤਰੀਕੇ ਨਾਲ ਮੋਰਚੇ ਨੂੰ ਅੱਗੇ ਵਧਣਾ ਚਾਹੀਦਾ ਹੈ, ਜਿਹਦੇ ਬਾਰੇ ਲਗਾਤਾਰ ਇੱਕ ਬਹਿਸ ਹੁੰਦੀ ਰਹੀ ਹੈ ਤੇ ਇੱਕ ਦੂਜੇ ਦੇ ਉੱਤੇ ਇਲਜ਼ਾਮ ਤਰਾਸ਼ੀ ਵੀ ਹੁੰਦੀ ਰਹੀ ਹੈ। ਤੁਸੀਂ ਉਹ ਜਥੇਬੰਦੀਆਂ ਦੀ ਭੂਮਿਕਾ ਨੂੰ ਕਿਵੇਂ ਦੇਖਦੇ ਹੋ ਜਿਹੜੀਆਂ ਇਸ ਮੋਰਚੇ ਦੇ ਹਮਾਇਤ ਦੇ ਵਿੱਚ ਆਈਆਂ ਨੇ? ਉਹ ਕਿਸ ਵੇਲੇ ਇਸ ਮੋਰਚੇ ਦਾ ਸਰਮਾਇਆ ਨੇ ਤੇ ਕਿਸ ਵੇਲੇ ਇਸ ਮੋਰਚੇ ਦੇ ਉੱਤੇ ਬੋਝਾ ਨੇ? ਮੋਰਚੇ ਦਾ ਸਰਮਾਇਆ ਜਿਹੜੀਆਂ ਜਥੇਬੰਦੀਆਂ ਹਮਾਇਤ 'ਚ ਹੁੰਦੀਆਂ ਨੇ, ਮੋਰਚੇ ਦਾ ਸਰਮਾਇਆ ਹੈ ਨੇ ਉਹ ਇੱਕ ਰੂਪ ਦੇ ਵਿੱਚ ਜਿਹੜੀਆਂ ਸਾਡੇ ਇਸ ਮੋਰਚੇ ਦੀ ਹਮਾਇਤ ਕਰ, ਪਰ ਸ਼ਰਤ ਇਹ ਆ ਵੀ ਉਹ ਪੋਜ਼ਿਟਿਵ ਢੰਗ ਨਾਲ ਸੋਚ ਰਹੀਆਂ ਨੇ, ਉਹ ਪੋਜ਼ਿਟਿਵ ਤਰੀਕੇ ਨਾਲ ਸਾਡੀ ਹਮਾਇਤ ਕਰ ਰਹੀਆਂ ਨੇ, ਜਾਂ ਇੱਕ ਤਰੀਕਾਕਾਰ ਉਹਨਾਂ ਦਾ ਇਹ ਆ ਵੀ ਉਹ ਕਿਸੇ ਤਰੀਕੇ ਨਾਲ ਸਾਡੇ ਇਸ ਮੋਰਚੇ ਦੇ ਸਿਰ ਤੇ ਕੋਈ ਆਪਣੀ ਪਾਲਿਸੀ ਲਾਗੂ ਕਰਕੇ ਸਾਡੇ ਉੱਤੋਂ ਦੀ ਲੰਘ ਕੇ ਸਾਡੇ ਉਹ ਆਪਣੀ ਪਾਲਿਸੀ ਲਾਗੂ ਕਰਨਾ ਚਾਹੁੰਦੇ ਨੇ। ਇਹ ਗੱਲਾਂ ਬਰਦਾਸ਼ਤ ਮੋਰਚੇ ਵਿੱਚ ਨਹੀਂ ਹੋ ਸਕਦੀਆਂ। ਇਸ ਕਰਕੇ ਜਿਹੜੇ ਲੋਕ ਪੋਜ਼ਿਟਿਵ ਰਾਇਮਾਂ ਦਿੰਦੇ ਨੇ ਸਾਡੇ ਨਾਲ, ਬਹੁਤ ਵੱਡਾ ਹਿੱਸਾ ਪੰਜਾਬ ਦਾ, ਹਿੰਦੁਸਤਾਨ ਦਾ, ਹਰਿਆਣੇ ਦਾ, ਯੂਪੀ ਦਾ ਤੇ ਬਾਹਰ ਬੈਠੇ ਦੇ ਲੋਕਾਂ ਦਾ ਬਹੁਤ ਵੱਡਾ ਹਿੱਸਾ ਸਾਨੂੰ ਸਮਰਥਨ ਦੇ ਰਿਹਾ, ਉਹ ਪੋਜ਼ਿਟਿਵ ਤਰੀਕੇ ਨਾਲ ਦੇ ਰਿਹਾ, ਸਲਾਹ ਵੀ ਦਿੰਦੇ, ਮਸ਼ਵਰੇ ਦੇ ਉਹਨਾਂ ਦੇ ਆਉਂਦੇ ਨੇ, ਅਸੀਂ ਉਹਨਾਂ ਤੇ ਰਾਇਆਂ ਵੀ ਕਰਦੇ ਹਾਂ, ਐਕਸ਼ਨ ਪਲਾਨ ਦੀ ਬੈਨ ਵੀ ਕਰਦੇ ਨੇ, ਤੇ ਬਹੁਤ ਸਾਰੇ ਰਾਇਆਂ ਸਾਨੂੰ ਆਉਂਦੀਆਂ ਨੇ ਜਿਨ੍ਹਾਂ ਤੇ ਅਸੀਂ ਬਹੁਤ ਪੋਜ਼ਿਟਿਵ ਤਰੀਕੇ ਨਾਲ ਅਸੀਂ ਵੀ ਸੋਚਦੇ ਹਾਂ। ਜੇ ਕੋਈ ਪੋਜ਼ਿਟਿਵ ਤਰੀਕੇ ਨਾਲ ਸਾਡੀ ਹਮਾਇਤ ਕਰਦਾ, ਵੈਲਕਮ, ਅਸੀਂ ਉਹਨਾਂ ਦੇ ਅੱਗੇ ਅੱਖਾਂ ਵਿਛਾਉਂਦੇ ਹਾਂ, ਅਸੀਂ ਉਹਨਾਂ ਦੀ ਕਦਰ ਕਰਦੇ ਹਾਂ। ਮੈਂ ਇੱਕ ਤੁਹਾਨੂੰ ਥੋੜਾ ਜਿਹਾ ਤੁਹਾਡੇ ਇਤਿਹਾਸ ਦੇ ਵਿੱਚ ਪਿੱਛੇ ਲੈ ਕੇ ਜਾਵਾਂਗਾ ਕਿ ਇਹ ਜਦੋਂ ਮੋਰਚਾ ਸ਼ੁਰੂ ਹੋਇਆ ਖੇਤੀ ਕਾਨੂੰਨਾਂ ਵਾਲਾ, ਉਹ ਤੋਂ ਪਹਿਲਾਂ ਹਿੰਦੁਸਤਾਨ ਦੇ ਵਿੱਚ ਸੀਏ, NRC ਤੇ NRP ਦੇ ਮਾਮਲੇ ਦੇ ਵਿੱਚ ਵੱਖਰੀ ਵੱਖਰੀ ਜਗ੍ਹਾ ਦੇ ਉੱਤੇ ਮੋਰਚੇ ਲੱਗੇ ਸਨ, ਜਿਹਦੇ ਵਿੱਚੋਂ ਪੰਜਾਬ ਦੇ ਵਿੱਚ ਜਿਹੜਾ ਸੀਗਾ ਉਹ ਮਲੇਰਕੋਟਲੇ ਮੋਰਚਾ ਲੱਗਿਆ ਹੋਇਆ ਸੀਗਾ, ਦਿੱਲੀ ਦੇ ਵਿੱਚ ਸ਼ਹੀਨ ਬਾਗ ਦੇ ਵਿੱਚ ਮੋਰਚਾ ਲੱਗਿਆ ਹੋਇਆ ਸੀਗਾ, ਪੰਜਾਬ ਦੇ ਵਿੱਚ ਤਾਂ ਤੁਹਾਡੀ ਜਥੇਬੰਦੀ ਨੇ ਕਾਫੀ ਆਗੂ ਵਾਲੀ ਭੂਮਿਕਾ ਨਿਭਾਈ ਹੈ ਉੱਥੇ ਲਾਮਬੰਦੀ ਕਰਨ ਦੇ ਵਿੱਚ, ਤੇ ਤੁਸੀਂ ਜਿਹੜੀ ਹਮਾਇਤ ਲਈ ਦਿੱਲੀ ਵੀ ਸ਼ਹੀਨ ਬਾਗ ਦੇ ਮੋਰਚੇ ਤੇ ਜਾਂਦੇ ਰਹੇ। ਤੁਹਾਡੀ ਉਸ ਵੇਲੇ ਦੀ ਹਮਾਇਤ ਤੇ ਉਹ ਤੋਂ ਬਾਅਦ ਜਿਹੜੀ ਇਹ ਹੁਣ ਜਿਨ੍ਹਾਂ ਤੁਸੀਂ ਹਮਾਇਤ ਦੀ ਗੱਲ ਕਰ ਰਹੇ ਹੋ ਕਿ ਜਿਹੜੇ ਮੋਰਚੇ ਦੀ ਹਮਾਇਤ ਕਰਦੇ ਹੋ, ਇਹ ਦੋ ਗੱਲਾਂ ਦੇ ਵਿੱਚ ਕੋਈ ਫਰਕ ਹੈ? ਇੱਕ ਅੰਦੋਲਨਕਾਰੀ ਅੰਦੋਲਨ ਕਰ ਰਹੇ ਨੇ, ਅਸੀਂ ਜਦੋਂ ਉਹਨਾਂ ਦੀ ਹਮਾਇਤ ਤੇ ਜਾਂਦੇ ਹਾਂ, ਅਸੀਂ ਇਹ ਸੋਚ ਕੇ ਨਹੀਂ ਜਾਂਦੇ ਵੀ ਸਾਡਾ ਬਜਾਨਾ ਇਹ ਵਾਪਸ ਕਰ ਦੇਣਗੇ। ਜਦੋਂ ਸਾਡੇ ਤੇ ਪੀੜ ਪਈ ਉਦੋਂ ਇਹ ਸਾਡੇ ਮੁਕਾਬਲੇ ਇਸ ਤਰ੍ਹਾਂ ਆਉਣਗੇ ਜਿਸ ਤਰ੍ਹਾਂ ਅਸੀਂ ਇਹਨਾਂ ਦੇ ਆਏ। ਇਸ ਤਰ੍ਹਾਂ ਕਦੇ ਸੋਚ ਕੇ ਅਸੀਂ ਹਮਾਇਤ ਨਹੀਂ ਕੀਤੀ। ਹਾਂ, ਇਹ ਗੱਲ ਠੀਕ ਹੈ, ਅਸੀਂ ਜਦੋਂ ਉਹਨਾਂ ਦੀ ਹਮਾਇਤ ਕਰਦੇ ਹਾਂ ਤਾਂ ਸਾਡੀ ਉਹਨਾਂ ਨਾਲ ਇੱਕ ਰੂਪ 'ਚ ਨੇੜਤਾ ਬਣਦੀ ਹੈ, ਤਾਂ ਜ਼ਰੂਰੀ ਬਣ ਜਾਂਦਾ ਹੈ, ਸੁਭਾਵਿਕ ਹੀ ਆ ਵੀ ਜਦੋਂ ਸਾਡੇ ਨਾਲ ਨੇੜਤਾ ਬਣਦੇ, ਜਦੋਂ ਸਾਡੇ ਤੇ ਸੰਕਟ ਆਊਗਾ ਤਾਂ ਉਹਨਾਂ ਦੇ ਮਨਾਂ ਦੇ ਵਿੱਚ ਸਾਡੇ ਪ੍ਰਤੀ ਹਮਦਰਦੀ ਜ਼ਰੂਰ ਆਊਗੀ। ਉਹ ਆਈ ਵੀ ਹੈ, ਸ਼ਹੀਨ ਬਾਗ ਚੋਂ ਵੀ ਦੇਖਣ ਨੂੰ ਮਿਲੀ ਹੈ, ਮਲੇਰਕੋਟਲਾ ਦੇ ਵਿੱਚੋਂ ਵੀ ਮਿਲੀ ਹੈ, ਉਹ ਸਾਰਿਆਂ ਥਾਵਾਂ ਚੋਂ ਮਿਲੀ ਹੈ। ਉਹ ਜਿੰਨੇ ਵੀ ਲੋਕਾਂ ਨੇ ਸਾਡੇ ਅੰਦੋਲਨ ਨੂੰ ਦੇਖਿਆ, ਅਸੀਂ ਨਿਰਸਵਾਰਥ ਉਹਨਾਂ ਦੇ ਹਮਾਇਤ ਤੇ ਗਏ ਹਾਂ ਤੇ ਨਿਰਸਵਾਰਥ ਅਸੀਂ ਹਮਾਇਤ ਕੀਤੀ ਹੈ। ਉਹਨਾਂ ਨੇ ਵੀ ਕੋਈ ਕਸਰ ਬਾਕੀ ਨਹੀਂ ਛੱਡੀ। ਜਿਹੜੇ ਲੋਕਾਂ ਦੀ ਹਮਾਇਤ ਤੇ ਅਸੀਂ ਗਏ ਉਹਨਾਂ ਨੇ ਇਸ ਕਿਸਾਨੀ ਘੋਲ ਦੇ ਵਿੱਚ ਡਟ ਕੇ ਹਮਾਇਤ ਕੀਤੀ ਹੈ, ਕਿਉਂਕਿ ਇਹਦੀ ਵਿਸ਼ੇਸ਼ਤਾ ਹੈ, ਇਹਦੀ ਇੱਕ ਦੂਜਿਆਂ ਨਾਲ ਵੱਖਰੀ ਕਿਸਮ ਹੈ ਵੀ ਇਹਦੇ ਵਿੱਚ ਕੋਈ ਧਰਮ ਦਾ ਸਵਾਲ ਨਹੀਂ, ਕੋਈ ਜਾਤ ਦਾ ਸਵਾਲ ਨਹੀਂ ਹੈ, ਸਾਰੇ ਇੱਕ ਕਿੱਤੇ ਦੀ ਲੜਾਈ ਲੜ ਰਹੇ ਨੇ। ਦਾ ਮਸਲਾ ਨਸਰ BDS ਦੇ ਤਹਿਤ ਪੰਜਾਬ ਦੇ ਵਿੱਚ 1 ਕਰੋੜ ਤੋਂ ਉੱਤੇ ਲੋਕ ਨੇ ਜਿਹੜੇ PDS ਦੇ ਜਨਤਕ ਵੰਡ ਪ੍ਰਣਾਲੀ ਦਾ ਰਾਸ਼ਨ ਦੀ ਕਾਰਡਾਂ ਦੀ ਵਰਤੋਂ ਕਰਦੇ ਨੇ, ਤੇ ਹਿੰਦੁਸਤਾਨ ਦੇ ਵਿੱਚ ਵੀ ਕਾਫੀ ਵੱਡੀ ਗਿਣਤੀ, ਲਗਭਗ 18 ਕਰੋੜ ਦੇ ਲਗਭਗ ਹਿੰਦੁਸਤਾਨ ਦੇ ਵਿੱਚ ਜਿਹੜੇ PDS ਦੇ ਸਿਰ ਤੇ ਗੁਜ਼ਾਰਾ ਕਰਦੇ। ਉਹਨਾਂ ਸਾਰੇ ਲੋਕਾਂ ਦਾ ਸਾਨੂੰ ਬਹੁਤ ਪੋਜ਼ਿਟਿਵ ਹੁੰਗਾਰਾ ਮਿਲਿਆ। ਇਸੇ ਤਰੀਕੇ ਦਾ ਜਿਹੜਾ ਮਾਹੌਲ ਜਾਂ ਇਸੇ ਤਰੀਕੇ ਦੀ ਜਿਹੜੀ ਹਮਦਰਦੀ ਉਹਨਾਂ ਜਥੇਬੰਦੀਆਂ ਦੇ ਨਾਲ ਕਿਉਂ ਨਹੀਂ ਕਾਇਮ ਹੋ ਸਕੀ ਜਿਹੜੀਆਂ ਇਸ ਮੋਰਚੇ ਦੇ ਅੰਦਰ ਤੁਹਾਡੀ ਹਮਾਇਤ ਦੇ ਵਿੱਚ ਆਈਆਂ, ਤੇ ਉਹ ਤੋਂ ਬਾਅਦ ਇਹ ਸਵਾਲ ਹੁੰਦੇ ਰਹੇ ਕਿ ਉਹ ਇਸ ਮੋਰਚੇ ਦੀ ਹਮਾਇਤ ਦੇ ਵਿੱਚ ਆਈਆਂ ਨੇ, ਉਹਨਾਂ ਦੀ ਕਿਹੜੀ ਗੱਲ ਮੰਨੀ ਜਾ ਸਕਦੀ ਹੈ, ਕਿਹੜੀ ਗੱਲ ਨਹੀਂ ਮੰਨੀ ਜਾ ਸਕਦੀ। ਮੈਂ ਇਹ ਸਮਝਣਾ ਚਾਹੁੰਦਾ ਕਿ ਵੀ ਇਸ ਮੋਰਚੇ ਦੇ ਵਿੱਚ ਉਹ ਹਮਦਰਦੀ ਉਸ ਤਰੀਕੇ ਨਾਲ ਕਿਉਂ ਨਹੀਂ ਲਾਮਬੰਦ ਹੋ ਸਕੀ? ਦੇਖੋ, ਇਹ ਕਿਤੇ ਕਿਤੇ ਬੈਠ ਕੇ ਵਿਚਾਰਨ ਦਾ ਇਸ਼ੂ ਹੁੰਦਾ ਹੈ। ਜੇ ਕੋਈ ਜਥੇਬੰਦੀ ਨੂੰ ਐਂ ਲੱਗਦਾ ਵੀ ਉਹ ਮੋਰਚੇ ਦੀ ਹਮਾਇਤ ਤੇ ਆਏ ਤੇ ਉਹਨਾਂ ਦੀ ਗੱਲ ਕਿਸੇ ਨੇ ਸੁਣੀ ਨਹੀਂ, ਤਾਂ ਕਿਸੇ ਤਰੀਕੇਕਾਰ 'ਚ ਫਰਕ ਹੋ ਸਕਦਾ। ਤੁਸੀਂ ਬੈਠੇ ਹੋ, ਸਾਡੇ ਨਾਲ ਗੱਲ ਕਰਦੇ ਹੋ, ਤੁਹਾਡੀ ਗੱਲ ਤੁਸੀਂ ਗੱਲ ਕਹੀ ਉਹ ਇਗਨੋਰ ਹੋ ਗਈ ਸਾਡੇ ਕੋਲੋਂ,
ਉਹਦਾ ਤਰੀਕਾਕਾਰ ਹੋਰ ਹੈ ਵੀ ਦੁਬਾਰਾ ਤੁਸੀਂ ਸਾਡੇ ਨਾਲ ਬੈਠ ਕੇ ਗੱਲ ਕਰੋ ਵੀ ਭਾਜੀ ਮੈਂ ਆਹ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ ਸੀ, ਸਾਡੇ ਮੋਰਚੇ 'ਚ ਆਹ ਗੱਲ ਫਾਇਦੇ ਵਾਲੀ ਹੈ, ਸਾਨੂੰ ਇਸ ਤਰ੍ਹਾਂ ਕਰ ਲੈਣਾ ਚਾਹੀਦਾ। ਫਿਰ ਆਪਾਂ ਬਹਿਸ ਕਰਾਂਗੇ, ਕਿਹੜੀ ਗੱਲ ਨਿੱਤਰ ਕੇ ਸਾਹਮਣੇ ਆਊ, ਤੁਸੀਂ ਫਾਇਦੇ ਗਿਣਾਓਗੇ ਅਸੀਂ ਨੁਕਸਾਨ ਗਿਣਾਵਾਂਗੇ, ਉਹਦੇ ਵਿੱਚੋਂ ਕਿਹੜੀ ਗੱਲ ਨਿੱਤਰ ਕੇ ਸਾਹਮਣੇ ਆਉਂਦੀ ਹੈ ਉੱਥੇ ਫਿਰ ਆਪਣਾ ਰੌਲਾ ਨਹੀਂ ਹੁੰਦਾ, ਕਿਉਂਕਿ ਅਸੀਂ ਸਮਝ ਲੈਂਦੇ ਹਾਂ ਵੀ ਤੁਹਾਡੀ ਨੀਤ ਹੈ ਜਿਹੜੀ ਇਸ ਮੋਰਚੇ ਨੂੰ ਕਾਮਯਾਬ ਕਰਨ ਵਾਸਤੇ ਪੋਜ਼ਿਟਿਵ ਸੋਚ ਰਹੇ ਹੋ ਤੁਸੀਂ। ਇਸ ਕਰਕੇ ਤੁਹਾਡੀ ਗੱਲ ਦੇ ਵਿੱਚ ਕੋਈ ਸ਼ੱਕ ਨਹੀਂ ਹੈ, ਆਪਾਂ ਨੂੰ ਇਸ ਤਰ੍ਹਾਂ ਕਰ ਲੈਣਾ ਚਾਹੀਦਾ ਜਿਵੇਂ ਤੁਸੀਂ। ਇਸ ਤਰ੍ਹਾਂ ਮੈਨੂੰ ਲੱਗਦਾ ਵੀ ਜਿਹੜੀਆਂ ਇਹ ਗੱਲਾਂ ਤੇ ਕੋਈ ਅਸਰ ਨਹੀਂ ਹੋਇਆ, ਉਹ ਤਰੀਕਾਕਾਰ ਗੱਲਬਾਤ ਕਰਨ ਦਾ, ਗੱਲਬਾਤ ਰੱਖਣ ਦਾ, ਬੈਠ ਕੇ ਵਿਚਾਰਨ ਦਾ ਤਰੀਕੇਕਾਰ ਦੇ ਵਿੱਚ ਕਿਤੇ ਨਾ ਕਿਤੇ 26 ਜਨਵਰੀ ਤੋਂ ਬਾਅਦ ਲਗਾਤਾਰ ਇਹ ਮੋਰਚਾ ਜਿਹੜਾ ਹੈਗਾ ਉਹ ਸਰਕਾਰ ਦੇ ਨਾਲ ਤਾਂ ਕੋਈ ਗੱਲਬਾਤ ਨਹੀਂ ਚੱਲ ਰਹੀ, ਪਰ ਇੱਕ ਅੰਦਰਮੁਖੀ ਜਿਹੜੀ ਬਹਿਸ ਆ ਉਹ ਲਗਾਤਾਰ ਚੱਲਦੀ ਰਹੀ ਹੈ। ਵੱਖਰੀਆਂ ਵੱਖਰੀਆਂ ਘਟਨਾਵਾਂ ਦੇ ਹਵਾਲੇ ਨਾਲ, ਵੱਖਰੇ ਵੱਖਰੇ ਬਿਆਨਾਂ ਦੇ ਹਵਾਲੇ ਨਾਲ, ਵੱਖਰੇ ਵੱਖਰੇ ਬੰਦਿਆਂ ਦੇ ਹਵਾਲੇ ਨਾਲ, ਤੇ ਸਾਰਾ ਜਿਹੜਾ ਮੋਰਚਾ ਹੈਗਾ ਉਹ ਇੱਕ ਤਰੀਕੇ ਨਾਲ ਇੰਜ ਲੱਗਦਾ ਕਿ ਵੀ ਇਹ ਆਪਣੀ ਉਹ ਜਿਹੜੀ ਹੈਗੀ ਆ ਮੁਰੰਮਤ ਕਰਨ ਦੇ ਵਿੱਚ, ਆਪਣੇ ਆਪ ਨੂੰ ਕਾਇਮ ਰੱਖਣ ਦੇ ਵਿੱਚ ਹੀ ਲੱਗਿਆ ਹੋਇਆ। ਮੈਂ ਚਾਹਾਂਗਾ ਕਿ ਤੁਸੀਂ ਇਹਦੇ ਬਾਰੇ ਕੁਝ ਬੋਲੋ। ਦੇਖੋ ਦਲਜੀਤ ਜੀ, ਵੱਖਰੇ ਵੱਖਰੇ ਵਿਚਾਰਾਂ ਦੀਆਂ ਜਥੇਬੰਦੀਆਂ ਜਦੋਂ ਇਕੱਠੀਆਂ ਹੁੰਦੀਆਂ ਨੇ ਤਾਂ ਵੱਖਰੇ ਵੱਖਰੇ ਵਿਊ ਸੋਚਣ ਦੇ, ਮੋਰਚੇ ਪ੍ਰਤੀ ਸੋਚਣ ਦੇ ਵਿਊ ਵੱਖਰੇ ਵੱਖਰੇ ਹੁੰਦੇ ਨੇ, ਵੱਖਰਾ ਵੱਖਰਾ ਨਜ਼ਰੀਆ ਹੁੰਦਾ, ਵੱਖਰਾ ਵੱਖਰਾ ਤਰੀਕਾਕਾਰ ਹੈ ਇਕੱਠ ਕਰਨ ਦਾ, ਇਸ ਮੋਰਚੇ ਨੂੰ ਕਾਮਯਾਬ ਕਿਵੇਂ ਕਰੀਏ ਇਹ ਹੁੰਦਾ। ਤੇ ਦੂਸਰਾ ਆਪਣੇ ਆਪਣੇ ਮੋਰਚਿਆਂ ਦੌਰਾਨ ਆਪਣੀ ਆਪਣੀ ਜਥੇਬੰਦੀ ਨੂੰ ਤਕੜੇ ਕਰਨ ਦਾ ਵੀ ਹਰ ਇੱਕ ਦਾ ਰੁਝਾਨ ਬਣਿਆ ਹੁੰਦਾ ਹੈ। ਇਹਦੇ ਚ ਕਈ ਕਿਸਮ ਦੇ ਕੋਈ ਗੱਲ ਨੈਗੇਟਿਵ ਵੀ ਹੋ ਸਕਦੀ ਹੈ, ਤੇ ਬਹੁਤੀਆਂ ਗੱਲਾਂ ਤਾਂ ਇਹ ਵੀ ਇਹਨਾਂ ਦਾ ਅਧਿਕਾਰ ਹੀ ਆਪਣੀ ਗੱਲ ਰੱਖਣ ਦਾ। ਪਰ ਜੇ ਕੋਈ ਇਸ ਮੋਰਚੇ ਦੌਰਾਨ ਇੱਕ ਦੂਸਰੇ ਨੂੰ ਠੇਬੀ ਲਾਉਣ ਦੀ ਕੋਸ਼ਿਸ਼ ਕਰਦਾ ਹੈ, ਇਹ ਨੈਗੇਟਿਵ ਪ੍ਰਭਾਵ ਹੈ। ਤੇ ਮੈਂ ਇਹ ਸਮਝਦਾ ਵੀ ਸਾਨੂੰ ਨਹੀਂ ਲੱਗਿਆ ਕਿਤੇ ਇਸ ਮੋਰਚੇ ਦੌਰਾਨ, ਠੀਕ ਹੈ ਕਿਸੇ ਦੇ ਵੱਖਰੇ ਵਿਚਾਰ ਨੇ, ਉਹਨਾਂ ਨੂੰ ਰੱਖਣ ਦਾ ਅਧਿਕਾਰ ਹੈ, ਬਹਿਸਾਂ ਵੀ ਹੁੰਦੀਆਂ ਨੇ, ਇਹ ਸਾਡੀਆਂ ਮੀਟਿੰਗਾਂ ਦੇ ਵਿੱਚ ਜਰਾਈਆਂ ਵੀ ਹੁੰਦੀਆਂ ਨੇ। ਜਦੋਂ ਵੀ ਸਰਕਾਰ ਦੇ ਖਿਲਾਫ ਮੋਰਚਾ ਲੱਗਦਾ ਹੈ, ਉਸ ਮੋਰਚੇ ਦੀ ਸੁਣਵਾਈ ਵਿੱਚ ਇੱਕ ਅਹਿਮ ਹੁੰਦਾ ਹੈ ਗੱਲ, ਉਹ ਇਹ ਹੈ ਕਿ ਵੀ ਜਿਹੜੀ ਸਰਕਾਰ ਹੈ ਉਹ ਆਪਣੇ ਸ਼ਹਿਰੀਆਂ ਦੀ ਗੱਲ ਨੂੰ ਇਖਲਾਕੀ ਫਰਜ਼ ਸਮਝ ਕੇ ਸੁਣੇ। ਇਸ ਮਾਮਲੇ ਦੇ ਵਿੱਚ ਅਸੀਂ ਦੇਖਿਆ ਕਿ ਸਰਕਾਰ ਨੇ ਉਦੋਂ ਸੁਣਵਾਈ ਨਹੀਂ ਕੀਤੀ ਜਦੋਂ ਤੁਸੀਂ ਆਪਣੇ ਘਰਾਂ ਦੀਆਂ ਛੱਤਾਂ ਦੇ ਉੱਤੇ ਮੁਜ਼ਾਹਰੇ ਕਰ ਰਹੇ ਸੀ। ਸਰਕਾਰ ਨੇ ਉਦੋਂ ਸੁਣਵਾਈ ਨਹੀਂ ਕੀਤੀ ਜਦੋਂ ਤੁਸੀਂ ਸੜਕਾਂ ਦੇ ਉੱਤੇ ਜਾਂ ਰੇਲਵੇ ਜਿਹੜੇ ਲਾਈਨਾਂ ਨੂੰ ਰੋਕ ਕੇ ਬੈਠੇ ਸੀ, ਮਾਲ ਰੋਕ ਕੇ ਬੈਠੇ ਹੋ, ਤੇ ਸਰਕਾਰ ਨੇ ਉਦੋਂ ਵੀ ਸੁਣਵਾਈ ਨਹੀਂ ਕੀਤੀ ਹੁਣ ਤੱਕ ਜਦੋਂ ਤੁਸੀਂ ਦਿੱਲੀ ਦੀਆਂ ਬਰੂਹਾਂ ਦੇ ਉੱਤੇ ਮੋਰਚੇ ਲਾ ਕੇ ਬੈਠੇ ਹੋ। ਤੁਸੀਂ ਮੈਨੂੰ ਇਹ ਦੱਸੋ ਕਿ ਵੀ ਇਸ ਮੋਰਚੇ ਤੇ ਸਰਕਾਰ ਦੇ ਆਪਸ ਦੇ ਵਿੱਚ ਜਿਹੜੀ ਇਖਲਾਕ ਦੀ ਭੂਮਿਕਾ ਹੈਗੀ ਹੈ, ਉਹਦੇ ਨਾਲ ਕੋਈ ਸਾਨੂੰ ਗੱਲ ਸਮਝ ਆਉਂਦੀ ਹੈ ਇਸ ਵੇਲੇ ਕਿ ਅਸੀਂ ਇਹ ਮੁਲਕ ਤੇ ਇਸ ਮੁਲਕ ਦੇ ਅੰਦਰ ਆਵਾਮ ਦੇ ਮਸਲਿਆਂ ਨਾਲ ਜੁੜੀ ਹੋਈ ਸਿਆਸਤ, ਜਿਹੜੀ ਸਿਆਸਤ ਚੋਣਾਂ ਦੇ ਵਿੱਚ ਉਸ ਕਿਸਮ ਦੀ ਜਾਂ ਦਖਲਅੰਦਾਜ਼ੀ ਨਹੀਂ ਕਰਦੀ ਜਾਂ ਉਸ ਕਿਸਮ ਦਾ ਹਿੰਸਾ ਉਹਦੇ ਪੱਖ ਦੇ ਵਿੱਚ ਨਹੀਂ ਆਉਂਦਾ। ਇਹ ਜਿਹੜੀ ਹਕੂਮਤ ਹੁਣ ਮੌਕੇ ਦੀ ਹਕੂਮਤ ਕਰ ਰਹੀ ਹੈ ਪਾਰਟੀ, ਉਹ ਈਗੋ ਦਾ ਸ਼ਿਕਾਰ ਹੈ, ਹੰਕਾਰੀ ਹੈ, ਹਿਟਲਰ ਸ਼ਾਹੀ ਉਹਨਾਂ ਦਾ ਰਵੱਈਆ ਹੈ। ਇਸ ਤਰ੍ਹਾਂ ਲੋਕ ਰਾਜ ਸਿਸਟਮ ਦੇ ਵਿੱਚ, ਜਮਹੂਰੀਅਤ ਦੇ ਵਾਲੇ ਦੇਸ਼ ਦੇ ਵਿੱਚ ਇਸ ਤਰ੍ਹਾਂ ਕਰਨਾ ਠੀਕ ਨਹੀਂ ਹੁੰਦਾ। ਆਪਣੇ ਲੋਕਾਂ ਦੀ ਗੱਲ ਨੂੰ ਸੁਣਨਾ ਨਾ ਸੁਣਨਾ, ਆਪਣੇ ਕੀਤੇ ਫੈਸਲੇ ਹੀ ਠੀਕ ਨੇ। ਮਨਮੋਹਨ ਸਿੰਘ ਸਰਕਾਰ ਤੋਂ ਇਹ ਨਵੀਂ ਆਰਥਿਕ ਨੀਤੀਆਂ ਵਾਲਾ ਫੈਸਲਾ ਲਾਗੂ ਨਹੀਂ ਹੋਇਆ। ਇਹ ਹੰਕਾਰ ਦੇ ਵਿੱਚ ਹੁੱਬ ਹੁੱਬ ਕੇ ਕਹਿ ਰਿਹਾ ਹੈ ਪ੍ਰਧਾਨ ਮੰਤਰੀ ਵੀ ਜਿਹੜਾ ਮਨਮੋਹਨ ਸਿੰਘ ਸਰਕਾਰ ਤੋਂ ਨਹੀਂ ਹੋਇਆ ਉਹ ਮੈਂ ਕੀਤਾ ਹੈ, ਜਿਹੜਾ ਇਹਨਾਂ ਤੋਂ 70 ਸਾਲਾਂ ਤੋਂ ਨਹੀਂ ਹੋਇਆ ਉਹ ਮੈਂ 70 ਦਿਨਾਂ 'ਚ ਕੀਤਾ। ਨਹੀਂ, ਇਹ ਈਗੋ ਤਾਂ ਸਾਫ਼ ਹੀ ਨਜ਼ਰ ਆਉਂਦੀ ਹੈ। ਉਹਦੇ ਬਾਰੇ ਤਾਂ ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਹੋ ਵੀ ਇਹ ਸਰਕਾਰ ਲੋਕਾਂ ਪ੍ਰਤੀ ਕਿੰਨੀ ਕੁ ਸੰਜੀਦਾ ਹੈ। ਜਿਹੜੀ ਇਹ ਮੌਜੂਦਾ ਸਰਕਾਰ ਹੈ ਉਹਦੇ ਬਾਰੇ ਜਿਹੜੇ ਸਾਡੇ ਸਾਹਮਣੇ ਜਿਹੜਾ ਜਿਸ ਕਿਸਮ ਦਾ ਰੁਝਾਨ ਉਹਦੀ ਕਾਰਗੁਜ਼ਾਰੀ ਦਾ, ਜਿਸ ਕਿਸਮ ਦਾ ਉਹਦਾ ਰੁਖ ਹੈ, ਉਹ ਸਾਡੇ ਸਾਹਮਣੇ ਇਸ ਰੂਪ ਦੇ ਵਿੱਚ ਵੀ ਆਉਂਦਾ ਕਿ ਜਿਹੜੇ ਵੱਖਰੇ ਵੱਖਰੇ ਅਦਾਰੇ ਨੇ ਉਹ ਆਪਣੀਆਂ ਅਦਾਰਿਆਂ ਦੀਆਂ ਜ਼ਿੰਮੇਵਾਰੀਆਂ ਭੁੱਲ ਕੇ ਸਰਕਾਰ ਦੀ ਜਿਹੜੀ ਸਹਿਮਤੀ ਅਸਹਿਮਤੀ ਜਾਂ ਜਿਹੜੀ ਸਰਕਾਰ ਦੀ ਸੋਚ ਹੈ ਉਹਨੂੰ ਲਾਗੂ ਕਰਨ ਦੀ ਕੋਸ਼ਿਸ਼ ਕਰਦੇ ਨੇ। ਉਹਦੇ ਵਿੱਚ ਤੁਸੀਂ ਤਮਾਮ ਕਿਸਮ ਦੇ ਅਦਾਰਿਆਂ ਬਾਰੇ ਸੋਚ ਸਕਦੇ ਹੋ, ਤੇ ਤੁਸੀਂ ਆਪ ਕਹਿ ਰਹੇ ਹੋ ਕਿ ਜਿਹੜੀ ਮੌਜੂਦਾ ਸਰਕਾਰ ਹੈ ਉਹ ਇਹ ਸੋਚਦੀ ਹੈ ਕਿ ਜੋ ਅਸੀਂ ਕਹਿਤਾ ਅਸੀਂ ਉਸੇ ਨੂੰ ਲਾਗੂ ਕਰਾਂਗੇ। ਤੁਸੀਂ ਇਹ ਵੀ ਕਹਿ ਰਹੇ ਹੋ ਕਿ ਇਹ ਜਿਹੜੀ ਸਰਕਾਰ ਹੈ ਇਹ ਹਿਟਲਰ ਸ਼ਾਹੀ ਵਾਂਗ ਕੰਮ ਕਰਦੀ ਹੈ। ਪਰ ਤੁਸੀਂ ਜਿਸ ਤਰੀਕੇ ਨਾਲ ਮੰਗ ਕਰ ਰਹੇ ਹੋ, ਤੁਸੀਂ ਸੰਵਿਧਾਨ ਦੇ ਘੇਰੇ ਦੇ ਵਿੱਚ ਰੱਖ ਰਹੇ ਹੋ। ਸਰਕਾਰ ਜਿਹੜੀ ਹੈਗੀ ਆ ਉਹ ਅਦਾਰਿਆਂ ਨੂੰ ਸੰਵਿਧਾਨ ਦੇ ਘੇਰੇ ਚੋਂ ਬਾਹਰ ਲਿਜਾ ਕੇ ਆਪਣੀ ਮਨਮਰਜ਼ੀ ਕਰਨ ਦੀ ਕੋਸ਼ਿਸ਼ ਕਰ ਰਹੀ ਆ। ਇਹਨਾਂ ਦੋ ਜਿਹੜੇ ਰੁਝਾਨ ਨੇ, ਇੱਕ ਤੁਹਾਡੇ ਵਾਲੀ ਪੱਖ ਤੇ ਇੱਕ ਸਰਕਾਰ ਵਾਲਾ ਪੱਖ,
ਇਹਦੇ ਵਿੱਚ ਕਿਸੇ ਕਿਸਮ ਦਾ ਮੇਲ ਵੀ ਹੈ ਜਾਂ ਇਹੀ ਗੱਲ ਹੈ ਕਿ ਵੀ ਮਤਲਬ ਤੁਸੀਂ ਮੋਰਚਾ ਚਲਾਈ ਜਾਓ ਤੇ ਸਰਕਾਰ ਆਪਣੀਆਂ ਮਨਮਰਜ਼ੀਆਂ ਕਰਦੀ ਰਹੇ? ਅਸੀਂ ਉਹਦੀ ਜਨਤਾ, ਉਹ ਸਾਡੇ ਰਾਜੇ ਨੇ, ਉਹ ਸਾਡੇ ਚੁਣੇ ਹੋਏ ਪ੍ਰਧਾਨ ਮੰਤਰੀ ਨੇ, ਉਹਨਾਂ ਨੂੰ ਸਾਡੀ ਫਰਿਆਦ ਸੁਣਨੀ ਚਾਹੀਦੀ ਹੈ। ਇਹਦੇ ਵਿੱਚ ਕੋਈ ਉਹਨਾਂ ਦੀ ਬਦਨਾਮੀ ਨਹੀਂ, ਹੇਠੀ ਨਹੀਂ। ਪਰ ਜੇ ਉਹ ਕਿਰਤ ਕਰਨ ਵਾਲੇ ਲੋਕਾਂ ਦੀ ਗੱਲ ਸੁਣ ਕੇ ਉਹਨਾਂ ਦੇ ਮਸਲੇ ਨੂੰ ਹੱਲ ਕਰਨ ਵਾਸਤੇ ਤਿਆਰ ਨਹੀਂ, ਉਹ ਕਹਿ ਰਹੇ ਨੇ ਵੀ ਕਾਨੂੰਨ ਠੀਕ ਨੇ, ਅਸੀਂ ਕਹਿ ਰਹੇ ਹਾਂ ਜਿਨ੍ਹਾਂ ਦੇ ਕਾਨੂੰਨ ਲਾਗੂ ਹੁੰਦੇ ਨੇ ਅਸੀਂ ਕਹਿੰਦੇ ਹਾਂ ਕਾਨੂੰਨ ਮਾੜੇ ਨੇ। ਜਦੋਂ ਅਸੀਂ ਉਹਨਾਂ ਨੂੰ ਮਾੜੇ ਕਹਿ ਰਹੇ ਹਾਂ, ਉਹ ਜਿਹੜਾ ਸਾਡਾ ਫਾਇਦਾ ਕਰਨ ਜਾ ਰਹੇ ਨੇ, ਅਸੀਂ ਕਹਿੰਦੇ ਹਾਂ ਵੀ ਫਾਇਦਾ ਨਹੀਂ, ਸਾਡਾ ਨੁਕਸਾਨ ਕਰਨ ਜਾ ਰਹੇ ਹੋ, ਤਾਂ ਉਹਨਾਂ ਨੂੰ ਇਸ ਗੱਲ ਤੇ ਰੌਲਾ ਕੀ ਹੈ ਵੀ ਸਾਡੇ ਕਾਨੂੰਨਾਂ ਵਾਸਤੇ ਸੋਚ ਕੇ ਕਹਿਣ ਵੀ ਠੀਕ ਹੈ ਭਾਈ ਹੁਣ ਇਹਨਾਂ ਨੂੰ ਵਾਪਸ ਲੈ ਜਾਂਦੇ ਆ, ਤੁਹਾਨੂੰ ਕਨਵੈਂਸ ਕਰਾ ਦੀ ਅਸੀਂ, ਫਿਰ ਅਸੀਂ ਅਮਲੀ ਰੂਪ ਚ ਦਿਖਾ ਦਾਂਗੇ ਵੀ ਭਾਈ ਤੁਹਾਡਾ ਫਾਇਦਾ ਸੀ। ਲੋਕ ਪ੍ਰਵਾਨ ਕਰ ਲੈਣਗੇ, ਪਰ ਉਹ ਆਪਣੀ ਗੱਲ ਤੇ ਇਸ ਤੇ ਅੜੇ ਹੋਏ ਨੇ, ਕਿਉਂਕਿ ਰੌਲਾ ਇਹ ਹੈ ਵੀ ਇਹਨਾਂ ਦੀ ਆਪਣੀ ਮਰਜ਼ੀ ਨਹੀਂ ਹੈ। ਇਹਨਾਂ ਦੇ ਪਿਛਲੇ ਪਾਸੇ ਇੱਕ ਵੱਡੀ ਤਾਕਤ ਬੈਠੀ ਹੈ, ਕਾਰਪੋਰੇਟ ਘਰਾਣੇ, ਉਹਨਾਂ ਦੀ ਖਾਤਰ, ਉਹਨਾਂ ਦੇ ਮੁਨਾਫਿਆਂ ਦੀ ਇਹਨਾਂ ਨੂੰ ਵੋਟ ਲੱਗੀ ਹੋਈ ਹੈ। ਉਹਨਾਂ ਨੂੰ ਵੱਧ ਤੋਂ ਵੱਧ ਮੁਨਾਫਾ ਕਿੱਥੇ ਹੋਵੇ ਆਪਦੇ ਕਾਰਜਕਾਲ ਦੌਰਾਨ, ਉਹ ਫੈਸਲੇ ਲਾਗੂ ਕਰਨਾ ਜਿਹੜੇ ਕਾਰਪੋਰੇਟ ਸੈਕਟਰ ਦੇ ਮੁਨਾਫਿਆਂ 'ਚ ਵਾਧਾ ਕਰਦੇ ਨੇ, ਜਿਹੜੇ ਪਬਲਿਕ ਸੈਕਟਰ ਤੇ ਕਬਜ਼ਾ ਕਰਵਾ ਕੇ ਉਹਨਾਂ ਨੂੰ ਵੱਡੇ ਮੁਨਾਫੇ ਦੇਣ ਦੀ ਜਿਹੜੀ ਹੋਠ, ਉਹਦੇ ਵਿੱਚੋਂ ਉਹ ਸਾਰੇ ਫੈਸਲੇ ਨਿਕਲਦੇ ਨੇ। ਇਸ ਗੱਲ ਤੇ ਖੜੀ ਜਦੋਂ ਇਹ ਮੋਰਚਾ ਦਿੱਲੀ ਨਹੀਂ ਗਿਆ ਸੀਗਾ, ਇਸ ਮੋਰਚੇ ਬਾਰੇ ਲਗਾਤਾਰ ਤਿਆਰੀ ਚੱਲ ਰਹੀ ਸੀਗੀ ਤੇ ਨਾਲ ਇਹ ਸੋਚਿਆ ਜਾ ਰਿਹਾ ਸੀ ਕਿ ਸਰਕਾਰ ਦੇ ਸਾਹਮਣੇ ਕਿਸ ਤਰੀਕੇ ਨਾਲ ਮੰਗ ਪੱਤਰ ਰੱਖਣਾ ਹੈ। ਤੇ ਮੈਂ ਤੁਹਾਨੂੰ ਪੁੱਛਿਆ ਸੀਗਾ ਕਿ ਦੱਸੋ ਤੁਹਾਡੀ ਘੱਟ ਤੋਂ ਘੱਟ ਕੀ ਮੰਗ ਹੈ। ਤੁਸੀਂ ਕਿਹਾ ਸੀਗਾ ਕਿ ਇਹ ਜਿਹੜੇ 3 ਕਾਨੂੰਨ ਤੇ 2 ਆਰਡੀਨੈਂਸ, ਜਿਹੜਾ ਪਰਾਲੀ ਵਾਲਾ ਤੇ ਬਿਜਲੀ ਵਾਲਾ, ਜਿਹੜਾ ਬਾਅਦ ਦੇ ਵਿੱਚ ਜਿਹੜੇ ਆਰਡੀਨੈਂਸ ਕਾਨੂੰਨ ਨਹੀਂ ਬਣਾਏ ਗਏ, ਕਿ ਇਹ 5 ਦੇ 5 ਵਾਪਸ ਹੋਣੇ ਚਾਹੀਦੇ। ਤੁਸੀਂ ਕਿਹਾ ਸੀ ਕਿ ਸਾਡੀ ਘੱਟ ਤੋਂ ਘੱਟ ਵੀ ਇਹੀ ਮੰਗ ਹੈ, ਸਾਡੀ ਵੱਧ ਤੋਂ ਵੱਧ ਵੀ ਇਹੀ ਮੰਗ ਹੈ। ਹੁਣ ਆਪਾਂ ਜਦੋਂ 8 ਮਹੀਨੇ ਹੋ ਗਏ ਨੇ, ਜੇ ਮੈਂ ਤੁਹਾਨੂੰ ਉਹ ਸਵਾਲ ਮੁੜ ਕੇ ਪੁੱਛਾਂ ਕਿ ਤੁਹਾਡੀ ਇਸ ਵੇਲੇ ਘੱਟ ਤੋਂ ਘੱਟ ਮੰਗ ਕੀ ਹੈ ਤੇ ਵੱਧ ਤੋਂ ਵੱਧ ਮੰਗ ਕੀ ਹੈ? ਇਹੀ ਘੱਟ ਤੋਂ ਘੱਟ ਹੈ, ਇਹੀ ਵੱਧ ਤੋਂ ਵੱਧ ਹੈ, ਕਿਉਂਕਿ ਸਾਡੀ ਰੋਟੀ ਦਾ ਮਸਲਾ ਹੈ, ਸਾਡੀ ਰੋਜ਼ੀ ਦਾ ਮਸਲਾ ਹੈ, ਸਾਡੇ ਰੁਜ਼ਗਾਰ ਦਾ ਮਸਲਾ ਹੈ। ਅਸੀਂ ਇਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਤੁਸੀਂ ਕਾਰਪੋਰੇਟ ਸੈਕਟਰ ਦੇ ਹਵਾਲੇ ਕਰਨ ਜਾ ਰਹੇ ਹੋ, ਸਾਡਾ ਇਹ ਸਾਰਾ ਅਨਾਜ ਭੰਡਾਰ ਉਹਨਾਂ ਦੇ ਹਵਾਲੇ ਕਰਨ ਜਾ ਰਹੇ ਹੋ ਤੇ ਕਿਰਤੀਆਂ ਦੀ ਰੋਟੀ ਖਵਾਉਣ ਜਾ ਰਹੇ ਹੋ, ਸਾਡਾ ਦਾ ਰੁਜ਼ਗਾਰ ਇਹ ਕਾਰਪੋਰੇਟ ਘਰਾਣਿਆਂ ਦਾ ਕਬਜ਼ਾ ਕਰਕੇ, ਤੇ ਜੇ ਅਨਾਜ ਸੈਕਟਰ ਦੇ ਇਹਨਾਂ ਦਾ ਕਬਜ਼ਾ ਹੁੰਦਾ ਤਾਂ ਇਹ ਮਨਮਾਨੀਆਂ ਕਰਨਗੇ। ਆਪਣੀਆਂ ਲੋੜਾਂ ਪੂਰੀਆਂ ਕਰਨ ਖਾਤਰ ਸਾਨੂੰ ਜ਼ਮੀਨਾਂ ਵੇਚਣੀਆਂ ਪੈਣਗੀਆਂ, ਜ਼ਮੀਨਾਂ ਵੀ ਇਹੀ ਖਰੀਦਣਗੇ, ਫਿਰ ਸਾਰੀਆਂ ਜ਼ਮੀਨਾਂ ਤੇ ਇਹਨਾਂ ਦਾ ਕਬਜ਼ਾ ਹੋ ਜੂ। ਯਾਨੀ ਬਹੁਤ ਵੱਡੀ ਪੱਧਰ ਤੇ ਬੇਰੁਜ਼ਗਾਰੀ ਤੇ ਬਹੁਤ ਵੱਡੀ ਪੱਧਰ ਤੇ ਭੁੱਖਮਰੀ ਇਸ ਦੇਸ਼ ਦੇ ਵਿੱਚ ਹੋਊਗੀ। ਤੋਂ ਬਾਅਦ ਆ ਜਾਓ, ਅਸੀਂ ਬਾਰ-ਬਾਰ ਬੇਨਤੀਆਂ ਕਰਦੇ ਹਾਂ। ਇਸ ਕਰਕੇ ਇਹ ਸਾਡੇ ਚੁੱਲ੍ਹਿਆਂ ਦਾ ਰੌਲਾ ਹੈ, ਸਾਡੀ ਰੋਟੀ ਦਾ ਰੌਲਾ ਹੈ, ਇਹਦੇ ਵਿੱਚ ਘੱਟ ਤੋਂ ਘੱਟ ਕੁਛ ਨਹੀਂ। ਆਖਰੀ ਸਵਾਲ ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਕਿ ਜਦੋਂ ਇਹ ਮੋਰਚਾ ਦਿੱਲੀ ਗਿਆ, ਇਸ ਮੋਰਚੇ ਦੇ ਪੱਖ ਦੇ ਵਿੱਚ ਬਹੁਤ ਸਾਰੇ ਜਿਹੜੇ ਤਬਕਿਆਂ ਤੋਂ ਲੋਕ ਆਏ, ਬਹੁਤ ਫੁਲਾਰ ਸੀਗਾ, ਜਿਹਦੇ ਬਾਰੇ ਬਾਰ-ਬਾਰ ਗੱਲ ਹੋਈ ਕਿ ਮੇਲੇ ਵਰਗਾ ਮਾਹੌਲ ਬਣਿਆ ਉੱਥੇ। ਉਸ ਤੋਂ ਬਿਨਾਂ ਵੱਖਰੇ ਵੱਖਰੇ ਥਾਵਾਂ ਦੇ ਉੱਤੇ ਇਸ ਦੇ ਪੱਖ ਦੇ ਵਿੱਚ ਮੁਜ਼ਾਹਰੇ ਹੋਏ, ਧਰਨੇ ਹੋਏ, ਬਹੁਤ ਸਾਰੇ ਲੋਕਾਂ ਨੇ ਇਹਦੇ ਬਾਰੇ ਲਿਖਿਆ, ਇਹਦੇ ਬਾਰੇ ਬੋਲੇ। ਪਰ ਹੁਣ ਇਹ ਮੰਨਿਆ ਜਾ ਰਿਹਾ ਕਿ ਵੀ ਜਿਹੜਾ ਸਾਰਾ ਹੁਲਾਰ ਹੈ ਉਹ ਪਹਿਲਾਂ ਦੇ ਮੁਕਾਬਲੇ ਮੱਠਾ ਹੋ ਗਿਆ। ਤੇ ਸਾਡੀ ਜਥੇਬੰਦੀ ਬਾਰ-ਬਾਰ ਇਹ ਕਹਿੰਦੀ ਰਹੀ ਹੈ ਕਿ ਸਾਡੀ ਜਿਹੜੀ ਜਥੇਬੰਦੀ ਹੈ ਤੇ ਬਾਕੀ ਜਿਹੜੀਆਂ ਜਥੇਬੰਦੀਆਂ ਨੇ ਉਹ ਆਪਣੀ ਪੂਰੀ ਤਨਦੇਹੀ ਨਾਲ ਮੋਰਚਿਆਂ ਦੇ ਵਿੱਚ ਕਾਇਮ ਨੇ। ਜਿਹੜੇ ਲੋਕਾਂ ਨੂੰ ਇਹ ਲੱਗਦਾ ਕਿ ਜਿਹੜਾ ਹੁਲਾਰ ਹੈ ਉਹ ਮੱਠਾ ਹੋ ਗਿਆ, ਜਾਂ ਜਿਹੜੇ ਲੋਕ ਅੱਜ ਤੱਕ ਇਸ ਦੇ ਵਿੱਚ ਸ਼ਮੂਲੀਅਤ ਨਹੀਂ ਕਰ ਸਕੇ ਤੇ ਉਹਨਾਂ ਨੂੰ ਇਹ ਲੱਗਦਾ ਹੈ ਕਿ ਜੋ 7 ਮਹੀਨਿਆਂ ਦੇ ਵਿੱਚ ਨਹੀਂ ਹੋਇਆ ਉਹਦੇ ਹੁਣ ਵੀ ਹੋਣ ਦੀ ਗੁੰਜਾਇਸ਼ ਘੱਟ ਹੈ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਕੀ ਦਲੀਲ ਆ ਤੁਹਾਡੇ ਪੱਖ ਦੇ ਵਿੱਚ? ਦੇਖੋ ਦਲਜੀਤ ਜੀ, ਜਿਹੜਾ ਮਾਹੌਲ ਮੇਲੇ ਵਰਗਾ ਮਾਹੌਲ ਹੁੰਦਾ ਉਹ ਪ੍ਰਭਾਵ ਤਾਂ ਪਾਉਂਦਾ ਵੀ ਬਹੁਤ ਵੱਡਾ ਇਕੱਠ, ਉਹਦੇ ਆਸਰੇ ਤੇ ਖੜ ਕੇ ਕੋਈ ਵੱਡੀ ਸੰਘਰਸ਼ ਨਹੀਂ ਵਿੱਢਿਆ ਜਾ ਸਕਦਾ। ਸਾਨੂੰ ਇਸ ਗੱਲ ਦਾ ਪਤਾ ਸੀ ਕਿ ਇਹ ਲੰਮੀ ਰੇਸ ਹੈ, ਸਾਹਮਣਾ ਤੜਾ ਲਿਓ। ਫਿਰ ਜਿਹੜੇ ਕਾਹਲੀ ਨਾਲ ਫੈਸਲੇ ਕਰਕੇ ਇਹ ਕਹਿਣ ਆਏ ਸੀ ਵੀ 5 ਦਿਨਾਂ ਨਹੀਂ, ਦਿੱਲੀ ਤਾਂ 5 ਦਿਨ ਨਹੀਂ ਚੱਲਦੀ, 5 ਦਿਨਾਂ ਦੇ ਵਿੱਚ ਫੈਸਲਾ ਹੋ ਜਾਊਗਾ, ਉਹ ਲੋਕ ਬਾਈ ਮੁੜ ਗਏ। ਜਿਹੜੇ 6 ਮਹੀਨਿਆਂ ਦਾ ਰਾਸ਼ਨ ਲੈ ਕੇ ਆਏ ਸੀ ਉਹਨਾਂ ਨੇ 6 ਮਹੀਨਿਆਂ ਦਾ ਹੋਰ ਰੱਖ ਲਿਆ। ਇਸ ਵੇਲੇ ਭੱਠੇ ਦੀਆਂ ਇੱਟਾਂ ਵਾਂਗ ਬਈ ਜਿਹੜੀਆਂ ਪਿੱਲੀਆਂ ਨੇ, ਜਿਹੜੇ ਖੰਗਰ ਨੇ ਉਹ ਨਿਕਲ ਗਏ, ਅੱਬਲ ਖੜੇ ਆ, ਉਹ ਖੜੇ ਰਹਿਣਗੇ। ਉਹ ਸਾਰੀਆਂ ਜਥੇਬੰਦੀਆਂ ਦਾ ਪੱਕਾ ਜਥੇਬੰਦਕ ਕੇਡਰ, ਜਿਹੜਾ ਜਥੇਬੰਦੀ ਦੇ ਡਿਸਪਲਿਨ ਦੇ ਵਿੱਚ ਹੈ, ਜਿਹੜਾ ਜਥੇਬੰਦੀ ਦੇ ਕਹਿਣੇ 'ਚ ਹੈ, ਜਿਹੜਾ ਆਪ ਮਹਾਰਤਾ ਨਹੀਂ ਕਰਦਾ, ਉਹ ਅਜੇ ਵੀ ਕਾਇਮ ਹੈ।
ਅੱਗੇ ਆ ਕੇ ਦੇਖਿਓ, ਤੁਸੀਂ ਕਿਤੇ ਮਾਰਿਓ ਗੇੜਾ, ਮਾਹੌਲ ਦੇਖਿਓ ਇੱਥੇ ਸਾਡੇ ਸਟੇਜਾਂ ਦੇ ਵਿੱਚ ਉਸੇ ਤਰ੍ਹਾਂ ਦੀਆਂ ਮਾਈਆਂ ਦੀ ਗਿਣਤੀ, ਨੌਜਵਾਨਾਂ ਦੀ ਗਿਣਤੀ, ਕੈਂਪਾਂ ਦੀ ਗਿਣਤੀ। ਇਹ ਠੀਕ ਹੈ ਗੱਲ, ਇਹ ਪ੍ਰਵਾਨ ਕਰਦੇ ਆ ਵੀ ਕੰਮ ਦੀ ਰੁੱਤ ਦੇ ਵਿੱਚ ਜ਼ਰੂਰ ਫਰਕ ਪੈਂਦਾ, ਲੰਮੇ ਮੋਰਚਿਆਂ ਦੇ ਵਿੱਚ ਜ਼ਰੂਰ ਫਰਕ ਪੈਂਦਾ। ਫੰਡਾਂ ਦੀ ਵੀ ਸਮੱਸਿਆ ਆਉਂਦੀ ਹੈ, ਘਰਾਂ ਦੇ ਕੰਮਾਂ ਦੀ ਵੀ ਸਮੱਸਿਆ ਆਉਂਦੀ ਹੈ, ਕਿਉਂਕਿ ਘਰਾਂ ਦੇ ਵਿੱਚ ਅੱਜ ਕੱਲ੍ਹ ਗਿਣਤੀ ਵੀ ਮੈਂਬਰਾਂ ਦੀ ਥੋੜ੍ਹੀ ਹੁੰਦੀ ਹੈ, ਕਿਸੇ ਦਾ 1 ਬੱਚਾ, ਕਿਸੇ ਦੇ 2 ਬੱਚੇ ਹੈ। ਉਹੋ ਜਿਹੇ ਘਰਾਂ ਦੇ ਕੰਮ ਵੀ ਹੁੰਦੇ ਨੇ, ਲੰਮੇ ਮੋਰਚੇ 'ਚ ਦਿੱਕਤਾਂ ਪੈਂਦੀਆਂ ਨੇ, ਇਕੱਠਾਂ 'ਚ ਪੈਂਦਾ ਪਰ ਕੇਡਰ ਉਤਸ਼ਾਹਤ ਹੈ। ਕਿਸੇ ਵੀ ਕੇਡਰ ਦੇ ਵਿੱਚ ਜਾ ਕੇ ਕਿਸੇ ਨੂੰ ਸਵਾਲ ਕਰਿਓ ਵੀ ਕਦੋਂ ਮੁੜੋਗੇ, ਉਹਨਾਂ ਦਾ ਜਵਾਬ ਇਹੀ ਹੈ ਵੀ ਕਾਨੂੰਨ ਰੱਦ ਕਰਾ ਕੇ ਹੀ ਮੁੜਾਂਗੇ। ਪਿੱਛੇ ਪੰਜਾਬ 'ਚ ਜਾ ਕੇ ਸਵਾਲ ਕਰੋ, ਜਾ ਕੇ ਪੁੱਛੋ ਭਾਈ ਮੋਰਚਾ ਚੱਲਦਾ ਕਿਵੇਂ ਹੋ, ਹਾਂ ਭਾਈ ਨਾਲ ਹੀ ਆ, ਜਿੰਨਾ ਚਿਰ ਰੱਦ ਨਹੀਂ ਕਾਨੂੰਨ ਹੁੰਦੇ ਉਹਨਾਂ ਚਿਰ ਨਾਲ ਹੀ ਆ, ਖੜੇ ਆ, ਪਰਵਾਹ ਨਾ ਕਰੋ, ਚੱਲਦੇ ਰਹਿਣ ਦੇ ਮੋਰਚੇ। ਇਸ ਕਰਕੇ ਪੂਰਾ ਉਤਸ਼ਾਹ ਹੈ। ਉਹ ਕੀ ਭੀੜ ਹੈ ਜਿਹੜੀ, ਉਹ ਭੀੜ ਤਮਾਸ਼ਾ ਦੇਖਣ ਆਈ ਭੀੜ ਸੀ, ਉਹ ਇਸ ਗੱਲ ਤੋਂ ਅਣਜਾਣ ਸੀ ਵੀ ਇਹ ਲੰਮੇ ਘੋਲ ਚੱਲਦੇ ਹੁੰਦੇ ਆ। ਸਾਡਾ ਕੇਡਰ ਕਾਇਮ ਹੈ, ਸਾਰੀਆਂ ਜਥੇਬੰਦੀਆਂ ਕਾਇਮ ਨੇ, ਸਾਰੇ ਆਗੂ ਕਾਇਮ ਨੇ। ਅਸੀਂ ਜਿੱਤ ਕੇ ਹੀ ਮੁੜਾਂਗੇ ਤੁਹਾਡੇ ਸਹਿਯੋਗ ਨਾਲ, ਮੀਡੀਆ ਦੇ ਸਹਿਯੋਗ ਨਾਲ, ਬੁੱਧੀਜੀਵੀਆਂ ਦੇ ਸਹਿਯੋਗ ਨਾਲ, ਸਾਡੇ ਐਨਆਰਆਈ ਭਰਾ ਤੇ ਪੰਜਾਬ ਦੇ ਬੈਠੇ ਲੋਕਾਂ ਦੇ ਸਹਿਯੋਗ ਨਾਲ ਅਸੀਂ ਮੋਰਚਾ ਜਿੱਤ ਕੇ ਮੁੜਾਂਗੇ। ਜੀ, ਤੁਸੀਂ ਸਾਡੇ ਨਾਲ ਇਹ ਸਾਰੀ ਗੱਲਬਾਤ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਧੰਨਵਾਦ ਜੀ ਦਲਜੀਤ ਜੀ, ਤੁਹਾਡਾ ਵੀ ਬਹੁਤ ਬਹੁਤ। ਜੋਗਿੰਦਰ ਅਗਰਾਹਾਂ ਹੁਣਾਂ ਨੇ ਇਹ ਗੱਲ ਕੀਤੀ ਹੈ ਕਿ ਜਿਹੜਾ ਇਹ ਮੋਰਚਾ ਹੈ ਇਸ ਨੂੰ ਇਸ ਤਰੀਕੇ ਨਾਲ ਦੇਖਿਆ ਜਾਣਾ ਚਾਹੀਦਾ ਕਿ ਇਹ ਲੰਬੀ ਰੇਸ ਦਾ ਮੋਰਚਾ ਹੈ। ਹੁਣ ਦੇਖਣਾ ਇਹ ਹੈ ਕਿ ਜਿਹੜੀ ਇਹ ਲੰਬੀ ਰੇਸ ਹੈ ਇਹ ਦਿੱਲੀ ਵਿੱਚ ਹੀ ਮੁਕੰਮਲ ਹੁੰਦੀ ਹੈ ਜਾਂ ਕਿਤੇ ਹੋਰ ਮੁਕੰਮਲ ਹੁੰਦੀ ਹੈ। ਇਹ ਵੀ ਦੇਖਣਾ ਹੋਏਗਾ ਕਿ ਇਹ ਮੋਰਚੇ ਦੇ ਮੌਜੂਦਾ ਰੂਪ ਵਿੱਚ ਹੀ ਮੁਕੰਮਲ ਹੁੰਦੀ ਹੈ ਜਾਂ ਇਸ ਮੋਰਚੇ ਨੂੰ ਕੋਈ ਨਵਾਂ ਰੂਪ ਅਖਤਿਆਰ ਕਰਨਾ ਪੈ ਸਕਦਾ ਹੈ। ਤੁਸੀਂ ਸਾਡੇ ਨਾਲ ਜੁੜੇ, ਤੁਹਾਡੀ ਬਹੁਤ ਬਹੁਤ ਮਿਹਰਬਾਨੀ।